जस्टिव देख रहे हो तुसीं, मैं केपी सिंह तुहाडा स्वागत करदा हां। करोना दे विचाले सवाल बहुत सारे हैगे ते सवाल पेंडू आर्थिकता नाल जुड़िया होया, किसानां दा आंदा ते दा। बिल्कुल, सवाल इस गल नूं लै के उठ रहे कि जिहड़े सूबे खेतीबाड़ी आधारित चारे ते जिहड़ा हैगा डिपेंड करदे ने, उहनां दा की हाल होएगा। इहनां सवालां दा जवाब केपी सिंह दे नाल मैं लवांगा। मैं हां गगनदीप चौहान। करोना विचाले की करन किसान, पंजाब सरकार दा की है प्लान। इस करोना के विचाले किसानों को कूपन दिए जाने के मंडिया तक कणक पहुँचाई जाए कि कणक की वाढ़ी के लिए एक वक्रा समा मिथ्या क्या, उसके अलावा होर की बंदोबस्त है। ये सारे सवालों जवाब लाने की कोशिश करेंगे, पर वड्डा सवाल एक पूछा जाएगा। वड्डा सवाल इस चर्चा में यह पूछा जाएगा, करोना नाल लड़ाई विचाले अन्न ते अन्नदाता किवें बचाएगी सरकार। इस सवाल पर चर्चा करेंगे ते खास मेहमान साडा मौजूद है कि डॉक्टर बलविंदर सिंह सिद्धू। बहुत लंबा तजर्बा इन्हों का, सरकारी महकमे विचाले इन्होंने हमेशा अपनी कलम का भी साथ लिया, तो वक् वक् अखबारों के कॉलम लिखते रहते हैं, तो इन्हों चंकी तरह ये पता है क्या कि किसान अन्नदाता उन्होंने की चाहिए, तो सरकार वो की कर सकती है, क्योंकि खुद एक किसान परिवार संबंध रखते। डॉक्टर बलविंदर सिंह सिद्धू, कमिश्नर एग्रीकल्चर पंजाब साडे नाल मौजूद है। सिद्धू साहब, बहुत स्वागत है सर तुहाडा। धन्यवाद जी, धन्यवाद सारे दर्शकों भी। सत श्रीकाल। ਤੁਹਾਡੀ ਸਤਿ ਸ੍ਰੀ ਅਕਾਲ ਕਬੂਲ ਹੈ ਜੀ। ਸਿੱਧੂ ਸਾਹਿਬ, ਸਭ ਤੋਂ ਵੱਡਾ ਸਵਾਲ ਇਹ ਹੀ ਹੈ, ਪੇਂਡੂ ਆਰਥਿਕਤਾ ਦੀਆਂ ਚੂਲਾਂ ਤੱਕ ਹਲਾ ਦਿੱਤੀਆਂ ਕਰੋਨਾ ਨੇ, ਕਿਸਾਨ ਹੁਣ ਵਿਸਾਖੀ ਤੋਂ ਪਹਿਲਾਂ ਤਿਆਰ ਬੈਠਾ, ਪਰ ਕਿਸਾਨ ਦੇ ਲਈ ਤੁਹਾਡੀ ਤਿਆਰੀ ਕੀ ਹੈ ਸਰ? ਦੇਖੋ, ਸਾਡੀ ਤਿਆਰੀ ਵਿਸਾਖੀ ਦੇ ਨਾਲ ਹੀ ਸ਼ੁਰੂ ਹੈ। 15 ਤਰੀਕ ਤੋਂ ਮੰਡੀਆਂ ਜਿਹੜੀਆਂ ਨੇ ਉਹ ਆਪਰੇਸ਼ਨਲ ਹੋ ਜਾਣੀਆਂ ਨੇ, ਤੇ 15 ਅਸੀਂ ਜਿਹੜੀ ਹੈ 15 ਅਪ੍ਰੈਲ ਤੋਂ ਲੈ ਕੇ 15 ਜੂਨ तक वैसे असं समा रखे है, 7 दिन का सारी कणक की प्रोक्योरमेंट का। पर साड़ी कोशिश यही है भी 31 मई तक जी है सारी कणक जी है वह संभाल ली जाए, तो इसलिए मुताबिक ही सारा प्रोग्राम जोड़ा है वह उलीकया गया। सिद्धू साहब, तुम कह रहे हो 31 मई तक असी सब कुछ सामभ संभाल लीए, पर सवाल यह, जो सरकार चिट्ठी लिखदिया ने तो चिट्ठी में जिक्र होंगे कि मई में जोड़े किसान कणक लैके आएंगे उन्होंने 100 रुपया बोनस, जून में लैके आएंगे 200 रुपये बोनस, तो फिर इन मतलब थोड़े तालमेल विचाले कोई कमी लगती भी मैनू? नहीं, साढ़े तालमेल कमी नहीं है, सानू भारत सरकार तो हाले भी उम्मीद है, उत्थे जिहड़ा फाइल है वो पॉजिटिव चल रही है हाले तक, पर जिन्ना चिर फैसला नहीं होंगे उन्ना चिर असं कुछ नहीं कह सकते। पर भारत सरकार पैसे देवे वो असं किसानों पास ऑन कर देंगे बोनस डेफिनेटली, पर जे जिन्ना चिर फैसला नहीं भी होंगे उन्ना चिर भी जी खरीद है वो 15 अप्रैल तो शुरू कर दी जाएगी बकायदा हर तरीके। सिद्धू साहब, जो केंद्र सरकार बोनस नहीं देंदी तो सरकार का प्लान 15 जून की थान कुछ होर होगा या नहीं, जी प्लान होगा? नहीं, साडा प्लान यही होगा, क्योंकि सानू ए लगता जो भाजी प्रधानमंत्री ने सारे देश के बख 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 सूबे के मुख्यमंत्रियों गलबात की लॉकडाउन का की करना है, जे 7 मुख्यमंत्रियों ने उन्होंने सुझाव दिया कि लॉकडाउन एक्सटेंड करो, तो सारी जी तैयारी है वो इस चीज को मुख रख के की गई है कि जे लॉकडाउन जारी भी रहता है तो भी अभी जो है गाने दाने कणक का सरकार जो चक लवे, ये सारी जी है प्लैनिंग की गई है। सिर साहब, प्लैनिंग है की है, थोड़ा डिटेल भी दसोगे? हाँ, प्लैनिंग एक्चुअली ये है जी, 15 असी पिछले साल जो आप देखिए तो मंडिया तकरीबन 129 लाख टन कणक आई थी, इसकी असी प्लैनिंग जी 135 लाख टन की की है। 135 लाख टन के 2 लाख टन जी है वो प्राइवेट प्रोक्योरमेंट होगी, सो 133 लाख टन सानू उम्मीद है भी सरकारी खरीद होएगी। इस खरीद वास्ते जो पिछले साल से तकरीबन 1750 परचेज सेंटर से, पर इस बार अभी क्योंकि जी गल करोना की है कि डिस्टेंसिंग रखी जानी है बंदे तो बंदे तक सारा ध्यान रखा जाना भी ज्यादा भीड़ ना हो, एक सेंटर की परचेज सेंटर की गिनती जी है 1890 कर दी गई है। वो एक कम असी होर भी किया है कि ताकि जी है इनू होर खंडाया जा सके, तो असी तकरीबन 2000 शैलर जोड़े ने वो भी आइडेंटिफाई किए हैं जिन्होंने कि असी मंडी डिकलेयर कर जा रहे हैं, कल तक ये काम मुक जाएगा। तो शैलर का सानू यह भी फायदा होगा, एक तो शैलर से बाउंड्री वाल है, सिक्योरिटी की कोई प्रॉब्लम नहीं, दूजा शैलर वाले को फड़ है, शैलर वाले को क्रेट हैं, शैलर वाले को शैड है, तो झोना जो है तकरीबन जो 160 लाख टन आप खरीदा थी 120 लाख टन जो है वो ऑलरेडी वो मिलिंग हो चुकी है, तो उन्होंने को स्पेस भी है।
ਤੋਂ ਅਸੀਂ ਇਹ ਜਿਹੜਾ ਟੋਟਲ ਬਣਾ ਕੇ ਤਕਰੀਬਨ 3500-3600 ਜਿਹੜੇ ਪਰਚੇਸ ਸੈਂਟਰ ਬਣਾ ਦੇਣਗੇ। ਉਹਦੇ ਨਾਲ ਕੀ ਹੈ ਕਿ ਹਰ ਸੈਂਟਰ ਦੇ ਉੱਤੇ ਜਿਹੜੀ ਆਮਦ ਹੈ ਕਣਕ ਦੀ ਉਹ ਘੱਟ ਜਾਏਗੀ, ਤੇ ਉਹਦੇ ਕਰਕੇ ਸਾਨੂੰ ਜਿਹੜੀ ਡਿਸਟੈਂਸਿੰਗ ਹੈ ਉਹ ਸੌਖੀ ਹੋ ਜਾਏਗੀ। ਦੂਜਾ ਅਸੀਂ ਜਿਹੜਾ ਇਹਦੇ ਲਈ ਸੋਚ ਰਹੇ ਹਾਂ ਉਹ ਇਹ ਹੈ ਕਿ ਵੀ ਕਿਉਂਕਿ ਜੇ ਕਰਫਿਊ ਚੱਲਦਾ ਰਿਹਾ ਤਾਂ ਫਿਰ ਮੂਵਮੈਂਟ ਜਿਹੜੀ ਹੈ ਉਹ ਰਿਸਟ੍ਰਿਕਟ ਹੋਏਗੀ। ਮੂਵਮੈਂਟ ਨੂੰ ਠੀਕ ਤਰੀਕੇ ਨਾਲ ਚਲਾਉਣ ਵਾਸਤੇ ਨਾਲ ਨਾਲੇ ਕੋਵਿਡ ਦਾ ਧਿਆਨ ਰੱਖਣ ਵਾਸਤੇ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਕਿ ਇਹਦੇ ਲਈ ਅਸੀਂ ਪਾਸ ਇਸ਼ੂ ਕਰਾਂਗੇ। ਪਾਸ ਇਸ਼ੂ ਦਾ ਪਾਸ ਦਾ ਮਤਲਬ ਉਹ ਪਾਸ ਜਿਹੜਾ ਹੈ ਉਹ ਨਾਲੇ ਦਾ ਤੁਹਾਡਾ ਕਣਕ ਦੇ ਵਿੱਚ ਕਣਕ ਮੰਡੀ ਵਿੱਚ ਕਣਕ ਲਿਆਉਣ ਲਈ ਪਾਸ ਹੋਏਗਾ, ਨਾਲ ਹੀ ਉਹ ਤੁਹਾਡਾ ਕਰਫਿਊ ਪਾਸ ਹੋਏਗਾ। ਉਹਦੇ ਉੱਤੇ ਬਕਾਇਦਾ ਹੋਲੋਗ੍ਰਾਮ ਲੱਗਿਆ ਹੋਏਗਾ, ਵੱਖ ਵੱਖ ਦਿਨਾਂ ਲਈ ਵੱਖ ਵੱਖ ਰੰਗਾਂ ਦੇ ਪਾਸ ਹੋਣਗੇ ਔਰ ਇਹ ਪਾਸ ਜਿਹੜੇ ਨੇ ਆੜ੍ਹਤੀਆਂ ਰਾਹੀਂ ਕਿਸਾਨਾਂ ਤੱਕ ਪਹੁੰਚਾਏ ਜਾਣਗੇ। ਕਿਉਂਕਿ ਆਪਾਂ ਜੇ ਦੇਖੀਏ ਮੋਟੇ ਜਿਹੇ ਤੌਰ ਤੇ ਤਾਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਤਕਰੀਬਨ 22,000 ਆੜ੍ਹਤੀ ਜਿਹੜੇ ਨੇ ਉਹ ਕੰਮ ਕਰਦੇ, ਵੈਸੇ ਸਾਡੇ ਕੋਲ 30,000 ਆੜ੍ਹਤੀ ਨੇ ਜਿਹੜੇ ਰਜਿਸਟਰਡ ਨੇ, ਪਰ 22-23,000 ਜਿਹੜਾ ਹੈ ਇਫੈਕਟਿਵਲੀ ਕੰਮ ਕਰਦਾ ਹੈ। ਤੋ ਜੇ 7 ਲੱਖ ਕਿਸਾਨ ਮੰਡੀ 'ਚ ਆਉਂਦਾ ਤਾਂ ਹਰ ਐਵਰੇਜ ਇੱਕ ਆੜ੍ਹਤੀ ਕੋਲੇ 30 ਤੋਂ ਲੈ ਕੇ 50-60-70, ਵੱਡੇ ਆੜ੍ਹਤੀਆਂ ਕੋਲੇ 100 ਵੀ ਹੋਏਗਾ, ਛੋਟਿਆਂ ਕੋਲੇ 30 ਹੋਣਗੇ। ਤੋ ਇੰਨੇ ਕੁ ਕਿਸਾਨ ਨੇ, ਤੋ ਅਸੀਂ ਇਹ ਸਾਰੀ ਪਲੈਨਿੰਗ ਜਿਹੜੀ ਹੈ ਉਹਨਾਂ ਨਾਲ ਮਿਲ ਕੇ ਕਰ ਰਹੇ ਹਾਂ ਵੀ ਕਿਹੜੇ ਦਿਨ ਕਿਹੜੇ ਕਿਸਾਨ ਦੀ ਕਿੰਨੀ ਅਮਾਊਂਟ ਜਿਹੜੀ ਆ ਉਹ ਆਏਗੀ। ਸਾਡਾ ਮੋਟਾ ਜਿਹਾ ਅੰਦਾਜ਼ਾ ਇਹ ਵੀ ਹੈ ਵੀ ਇੱਕ ਟਰਾਲੀ ਜਿਹੜੀ ਹੈ ਉਹ ਜੇ ਕਿਸਾਨ ਟਰਾਲੀ 'ਚ ਲੈ ਕੇ ਆਉਂਦਾ, ਇੱਕ ਟਰਾਲੀ ਤਕਰੀਬਨ 50 ਕੁਇੰਟਲ ਕਣਕ ਆਉਂਦੀ ਹੈ। ਤੋ ਜੇ 130 ਲੱਖ ਟਨ ਕਣਕ ਮੰਡੀਆਂ 'ਚ ਆਉਣੀਆਂ ਤਾਂ 26 ਲੱਖ ਟਰਾਲੀਆਂ ਆਉਣਗੀਆਂ। ਤੇ ਜੇ 26 ਲੱਖ ਟਰਾਲੀ ਇੱਕ ਟਰਾਲੀ ਜਿਹੜੀ ਹੈ ਉਹ 50 ਕੁਇੰਟਲ ਕਣਕ ਦੀ ਢੇਰੀ ਲਾਉਂਦੇ ਹੋ ਤਾਂ 30 ਫੁੱਟ ਬਾਈ 30 ਫੁੱਟ ਥਾਂ ਦੇ ਵਿੱਚ ਉਹ ਢੇਰੀ ਲੱਗ ਜਾਂਦੀ ਹੈ। ਤੋ ਸਾਡੇ ਕੋਲ 30 ਫੁੱਟ ਬਾਈ 30 ਫੁੱਟ ਦਾ ਜਿਹੜੇ ਸਾਡੀਆਂ ਪੁਰਾਣੀਆਂ ਮੰਡੀਆਂ ਨੇ ਉਹਨਾਂ ਦੇ ਵਿੱਚ ਤਕਰੀਬਨ 36,000 ਢੇਰੀਆਂ ਲਾਉਣ ਲਈ ਸਾਡੇ ਕੋਲ ਸਪੇਸ ਹੈਗੀ ਹੈ। ਤੇ ਅਸੀਂ ਉਹ ਉਹਨਾਂ ਨੂੰ ਅਗਲੇ 5-4 ਦਿਨਾਂ ਵਿੱਚ ਬਕਾਇਦਾ ਉਹਨਾਂ ਦੇ ਮਾਰਕ ਲਾ ਜਾਏਗਾ ਵੀ ਇੱਕ ਪਹਿਲਾ ਕਿਸਾਨ ਇੱਥੇ ਢੇਰੀ ਕਰੇਗਾ, ਦੂਜਾ ਇੱਥੇ ਕਰੇਗਾ, ਤੀਜਾ ਇੱਥੇ ਕਰੇਗਾ, ਤਾਂ ਕਿ ਪ੍ਰੋਪਰ ਜਿਹੜਾ ਡਿਸਟੈਂਸਿੰਗ ਹੈ ਜਿਹੜੀ ਡਾਕਟਰ ਕਹਿ ਰਹੇ ਨੇ ਆਪਾਂ ਨੂੰ ਉਨੀ ਮੇਨਟੇਨ ਰੱਖੀ ਜਾ ਸਕੇ, ਤਾਂ ਉਹਦੇ ਨਾਲ ਉਸ ਹਿਸਾਬ ਨਾਲ ਢੇਰੀਆਂ ਲਵਾਈਆਂ ਜਾਣਗੀਆਂ, ਉਸ ਹਿਸਾਬ ਨਾਲ ਹੀ ਬੋਲੀ ਹੋਏਗੀ ਉਸ ਹਿਸਾਬ ਨਾਲ। ਔਰ ਸਾਡੀ ਕੋਸ਼ਿਸ਼ ਇਹੀ ਹੈ ਕਿਉਂਕਿ ਮੰਡੀਆਂ ਜ਼ਿਆਦਾ ਨੇ ਪਰ ਮਾਤਰਾ ਥੋੜ੍ਹੀ ਹੋਏਗੀ ਹਰ ਰੋਜ਼ ਆਉਣ ਵਾਲੀ, ਵੀ ਰੋਜ਼ ਦੀ ਰੋਜ਼ ਜਿਹੜੀ ਹੈ ਸ਼ਾਮ ਤੱਕ ਅਸੀਂ ਕੋਸ਼ਿਸ਼ ਕਰਾਂਗੇ ਮੰਡੀ ਖਾਲੀ ਹੋ ਜਾਏ। ਜਿਹੜੀ ਦੀ ਬੋਲੀ ਰਾਤ ਨੂੰ ਲੇਟ ਹੋਏਗੀ ਉਹਦੀ ਵੀ ਸਵੇਰੇ 11 ਵਜੇ ਤੱਕ ਉਹ ਜਿਹੜੀ ਹੈ ਉਹ ਲਿਫਟਿੰਗ ਹੋ ਜਾਏ ਉਹਦੀ। ਤੋ ਟੋਟਲ ਅਸੀਂ ਸਾਡਾ ਸਾਰਾ ਦਾਰੋਦਾਰ ਇਸ ਗੱਲ 'ਤੇ ਹੋਏਗਾ ਕਿ ਮੰਡੀਆਂ ਦੇ ਵਿੱਚ ਭੀੜ ਨਾ ਹੋਵੇ ਅਤੇ ਜਿਹੜੀ ਮੰਡੀਆਂ ਵਿੱਚ ਆਮਦ ਹੈ ਉਹਨੂੰ ਬਿਲਕੁਲ ਰੈਗੂਲੇਟ ਕੀਤਾ ਜਾ ਸਕੇ। ਠੀਕ ਹੈ ਸਿੱਧੂ ਸਾਹਿਬ, ਤੁਹਾਡੇ ਕੋਲ CCL ਪਹੁੰਚ ਚੁੱਕੀ ਹੈ, ਰਾਸ਼ੀ ਪਹੁੰਚ ਚੁੱਕੀ ਹੈ ਕੇਂਦਰ ਵੱਲੋਂ? ਹਾਂਜੀ, CCL ਸਾਡੇ ਕੋਲ 22,300 ਕਰੋੜ ਆ ਗਿਆ, 3500 ਕਰੋੜ ਰਹਿ ਰਿਹਾ, ਉਹਦੇ ਥੋੜੇ ਬਹੁਤ ਨਿੱਕੇ ਮੋਟੇ ਕਾਰਡ ਨੇ ਪਰ ਉਹ ਆ ਜਾਏਗਾ। ਕੋਈ ਪ੍ਰੋਬਲਮ ਜਦੋਂ ਤੱਕ ਮੁੱਕਣੀ ਹੈ, ਇੰਨੇ ਇੰਨੇ ਪੈਸੇ ਅਸੀਂ ਖਰਚ ਕਰਦੇ ਨੇ ਉਦੋਂ ਤੱਕ ਉਹ ਹੋ ਜਾਏਗਾ। CCL ਦਾ ਕੋਈ ਰੌਲਾ ਨਹੀਂ ਹੈ, ਪੈਸੇ ਦਾ ਸਾਰੇ ਪੈਸੇ ਜਿਹੜੇ ਨੇ ਸੈਂਕਸ਼ਨ ਹੋ ਚੁੱਕੇ ਨੇ, ਕੋਈ ਦਿੱਕਤ ਨਹੀਂ ਹੈ। ਸਿੱਧੂ ਸਾਹਿਬ, ਜਿਹੜਾ ਤੁਸੀਂ ਪਾਸ ਇਸ਼ੂ ਕਰਨ ਦੀ ਗੱਲ ਕਰ ਰਹੇ ਹੋ, ਹੋਲੋਗ੍ਰਾਮ ਲੱਗੇ ਹੋਣਗੇ, ਕਰਫਿਊ ਪਾਸ ਮੰਡੀ ਤੱਕ ਆਉਣ ਦਾ ਪਾਸ ਇਸ਼ੂ ਹੋਏਗਾ, ਕਿਹੜੇ ਪਿੰਡ ਦਾ ਨੰਬਰ ਪਹਿਲਾਂ ਹੋਏਗਾ, ਕਿਹੜੇ ਦਾ ਬਾਅਦ ਵਿੱਚ ਹੋਏਗਾ, ਉਸੇ ਲਈ ਕੋਈ ਸਿਸਟਮ ਨਹੀਂ? ਕਿਹੜੇ ਪਿੰਡ ਦਾ ਨਹੀਂ, ਇਹ ਅਸੀਂ ਆੜ੍ਹਤੀਆਂ ਵਾਲੀ ਪਲਾਨ ਬਣਾ ਰਹੇ ਹਾਂ ਸਾਰੀ, ਵੀ ਹਰ ਆੜ੍ਹਤੀਆਂ ਨੂੰ ਇੱਕ ਦੋ ਪਾਸ ਦੇ ਦਈਏ ਤਾਂ ਕਿ ਸਾਰੇ ਪਿੰਡਾਂ ਤੋਂ ਹੀ ਆਵੇ, ਕਿਹੜੇ ਪਿੰਡ ਤੋਂ ਕਿਹੜੀ ਮੰਡੀ 'ਚ ਆਉਣੀ ਹੈ, ਕਿਹੜੇ ਪਿੰਡ ਤੋਂ ਸ਼ੈਲਰ 'ਚ ਆਉਣੀ ਹੈ, ਕਿਹੜੇ ਪਿੰਡ ਦੇ ਕਿੰਨੀਆਂ ਟਰਾਲੀਆਂ ਆਉਣੀਆਂ ਨੇ, ਇਹ ਟੋਟਲ ਪਲਾਨ ਜਿਹੜੀ ਅਸੀਂ ਪੇਪਰ 'ਤੇ ਤਿਆਰ ਕਰ ਰਹੇ ਹਾਂ ਔਰ ਅਸੀਂ ਕੱਲ੍ਹ ਤੱਕ ਬਣਾ ਲਾਂਗੇ ਇਹਨੂੰ, ਅਤੇ ਉਸ ਹਿਸਾਬ ਨਾਲ ਜਿਹੜੇ ਪਾਸ ਇਸ਼ੂ ਕੀਤੇ ਜਾਣਗੇ। ਸਰ, ਤੁਸੀਂ ਕਹਿ ਰਹੇ ਹੋ 26 ਲੱਖ ਟਰਾਲੀਆਂ ਆ ਸਕਦੀਆਂ ਸਾਡੇ ਕੋਲੇ, 12,000 ਤੋਂ ਵੱਧ ਪਿੰਡ ਹੈ ਪੰਜਾਬ 'ਚ, ਤੇ ਆੜ੍ਹਤੀਏ ਸਾਰੇ ਫੈਸਲੇ ਕਰ ਲੈਣਗੇ ਸਰ? ਹਾਂਜੀ ਹਾਂ, ਨਹੀਂ ਆੜ੍ਹਤੀਏ ਫੈਸਲੇ ਤਾਂ ਅਸੀਂ ਕਰਾਂਗੇ ਸਾਰੇ, ਪਰ ਆੜ੍ਹਤੀਏ ਨੂੰ ਨਾਲ ਕੰਫੀਡੈਂਸ ਲੈ ਕੇ, ਕਿਉਂਕਿ ਆੜ੍ਹਤੀਆਂ ਦਾ ਕਿਸਾਨਾਂ ਨਾਲ ਤਾਲਮੇਲ ਹੈ। ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਵੀ ਜਿਹੜੀ ਜਿੰਨੀ ਉਹ ਜਿਹੜੇ ਛੋਟੇ ਕਿਸਾਨ ਨੇ ਜਿਹਨਾਂ ਦੀ ਥੋੜ੍ਹੀ ਅਮਾਊਂਟ ਹੈ, ਜਿਹਨਾਂ ਕੋਲੇ ਅੰਦਰ ਘਰੇ ਘਰ ਰੱਖਣ ਨੂੰ ਥਾਂ ਨਹੀਂ ਹੈ, ਜਿਹੜੇ ਉਹਨਾਂ ਦੀ ਪਹਿਲਾਂ ਆ ਜਾਵੇ, ਜਿਹੜੇ ਵੱਡੇ ਕਿਸਾਨ ਨੇ ਜਿਹੜੇ ਰੱਖ ਸਕਦੇ ਨੇ 2-4 ਦਿਨ, ਜਿਹਨਾਂ ਕੋਲ ਬਾਗਲ ਮਾਰੇ ਹੋਏ ਨੇ ਘਰਾਂ 'ਚ ਕਿੱਲੇ ਕਿੱਲੇ ਦੇ, ਜਿਹਨਾਂ ਕੋਲ ਸਟੋਰ ਕਰਨ ਦੀ ਥਾਂ ਹੈਗੀ ਹੈ, ਉਹ ਜਿਹੜੇ ਨੇ ਉਹਨਾਂ ਨੂੰ ਭਾਵੇਂ 4 ਦਿਨ ਰੱਖਣੇ ਵੀ ਪੈ ਗਏ ਵੱਢ ਕੇ, ਉਹ 4 ਦਿਨ ਰੱਖ ਲੈਣ, ਉਦੋਂ ਬਾਅਦ ਉਹਨੂੰ ਚੱਕ ਲੈਣਗੇ। ਜਾਂ ਕਈ ਵਾਰੀ ਇਹ ਵੀ ਹੁੰਦਾ ਵੀ ਉਹਨਾਂ ਦੀ ਆੜ੍ਹਤੀਏ ਬਾਅਦ ਦੇ ਵਿੱਚ ਤਲਾ ਕੇ ਘਰੋਂ ਵੀ ਚੁਕਾ ਲੈਂਦੇ ਨੇ, ਤੋ ਇਹੋ ਜਿਹਾ ਕੋਈ ਸਿਸਟਮ ਵੀ ਉਹਨਾਂ ਵੱਡਿਆਂ ਬੰਦਿਆਂ ਲਈ ਬਣਾਇਆ ਜਾ ਸਕਦਾ ਹੈ। ਪਰ ਜਿਹੜੀਆਂ ਰੋਜ਼ ਦੀਆਂ ਟਰਾਲੀਆਂ ਦੀ ਮੂਵਮੈਂਟ ਜਿਹੜੀ ਹੈ ਉਹ ਕੋਰਟ ਨੂੰ ਮੁੱਖ ਰੱਖ ਕੇ ਉਹ ਬਿਲਕੁਲ ਰੈਗੂਲੇਟ ਕੀਤੀ ਜਾਏਗੀ। ਸਿੱਧੂ ਸਾਹਿਬ, ਇਹ ਸਾਰੀ ਤਿਆਰੀ ਤੁਸੀਂ ਉਹ ਕਰ ਰਹੇ ਹੋ ਜਿਹੜੀ ਕਣਕ ਵਾਢੀ ਹੋ ਜਾਏਗੀ ਉਸ ਤੋਂ ਬਾਅਦ ਮੰਡੀਆਂ 'ਚ ਆਏਗੀ, ਇਸ ਤੋਂ ਪਹਿਲਾਂ ਜਿਹੜੀ ਵਾਢੀ ਹੋਣੀ ਹੈ, ਕਿਸਾਨ ਦੀ ਫਿਕਰ ਇਸ ਵੇਲੇ ਇਹ ਵੀ ਹੈਗੀ ਹੈ ਕਿ ਲੇਬਰ ਕਿੱਥੋਂ ਮਿਲਣੀ ਹੈ ਉਸਨੂੰ? ਨਹੀਂ, ਵਾਢੀ ਦਾ ਦੇਖੋ ਆਪਣੀ 85% ਕਣਕ ਦਾ ਪਹਿਲਾਂ ਹੀ ਜਿਹੜੀ ਵੱਢੀ ਜਾਂਦੀ ਹੈ ਉਹ ਕਮਾਈ ਨਾਲ ਵੱਢੀ ਜਾਂਦੀ ਹੈ। ਆਪਣਾ 35 ਲੱਖ ਢੇਰ ਰਕਮਾ ਹੈ, ਇਹਦੇ ਵਿੱਚੋਂ
सिर्फ 5-4 लाख रकबा जो है वो आसान लभिया जाता है, पर इसकी मैं लगता भी इसकी कंबाइन किसान ज्यादा वरतणगे तो लेबर की घाट करके वो भी जी है मकैनिकल हार्वेस्टिंग थोड़ी ज्यादा होएगी पिछले सालों के मुकाबले भी। बाकी ये भी अभी कोशिश कर रहे हैं भी देखो मनरेगा के जो आप देखिए तो तकरीबन 14 लाख जॉब कार्ड ने अपने को जिन्हें 10 लाख जो मजदूर ने 45 साल तो घट उम्र के ने, तो उन्होंने लिस्टा भी अभी तैयार की उन्होंने लिस्टा भी अभी यूज करा भी कोशिश करेंगे भी लेबर जी है वो ऑर्गेनाइज की जाए किसानों जिन्होंने बढ़ाई जी है हस्पताल करनी है। तो इवें जिम्मे मंडिया के जिते जिते लेबर की घाट है उसे मनरेगा वाले जो रजिस्टर्ड मजदूर ने उन्होंने वरत्या जाए ता कि जी लेबर की शॉर्टेज ना आए। सिद्धू साहब तुसीं एक गल कही है कि 4000 मंडिया की तैयारी असी की है, सवाल है सिद्धू साहब तुसीं कुछ समय लिए भुल जाओ कि तुसीं कमिश्नर हो एग्रीकल्चर पंजाब दे, एक किसान होने के नाते एक पिंड वासी होने के नाते कि तुसीं इन्हां नीतियां दे नाल इस तैयारी नाल इतफाक रखते हो। मेरा सवाल इस करके है जे 3-3 पिंडां दा कलस्टर बना के ये सारा काम किया जाता परचेज सेंटर बनाए जाते तो शायद ज़्यादा सौखा ना रहिंदा। नहीं हूँ भी इस तरह ही है ना, देखो 12000 12730 पिंड ने टोटल 4000 सेंटर ने हूँ भी 3-3 पिंड कलस्टर ही है अभी उन्होंने नेड़े तो नेड़े ना ही जोड़ रहे हैं जी गल कह रहे हो उस तरह ही टोटल प्लानिंग हो रही है 3-3 पिंड एक एक मंडी जोड़िया जा रहा है तकरीबन, पर जिथे जिथे फर्क थोड़ी है जिथे थान घट है उसे शायद 2 रख लीए दूजी थान 4 कर दिए इस तो ज्यादा नहीं होना सारे 3-3 पिंड ही एक एक सेंटर कणक दी आमद बाकी सूबे नाल तो बहुत ज्यादा हुंदी है, तुहानू पता है इस चीज़ का। मेरा सवाल इस करके सीगा 4000 साडियां मंडियां उस कणक नूं सांभ सकनगियां जिस तरीके नाल सोशल डिस्टेंसिंग की गल की जा रही है, मेरा सवाल इस करके सीगा। नहीं 4000 मंडियां जी बिल्कुल उहनूं सांभ लैणगी है जे असीं कणक दी अराइवल जिहड़ी है उहनूं असीं इन्ना स्टैगर कर रही है भी 30 दिनों में साढ़े कोई मंडिया के आए, हालांकि अभी जी मार्केटिंग सीजन है वो 15 अप्रैल तो 15 जून अभी कह रहे हैं भी अभी 60 दिनों के 15 जून तक मंडिया इतनी चलनगियां अगर वह 30 अप्रैल में मंडिया बंद नहीं होगी तो जो बाद मंडिया चले गया होगा वो भी सीधी जाएगी। जो दूजी गल यह भी सोशल डिस्टेंसिंग भी जिनी की लड़ है जिम्मे मैं तो पहला दसिया तकरीबन 1 ट्राली वास्ते 30 फुट बाई 30 फुट की थान चाहिए है ਅਸੀਂ ਪ੍ਰੋਪਰ ਡਿਮਾਰਕਿੰਗ ਕਰਕੇ ਮਾਰਕਿੰਗ ਕਰਕੇ ਉਹਨਾਂ ਦੀ ਜਿਸ ਤਰ੍ਹਾਂ ਆਪਾਂ ਤੁਸੀਂ ਦੇਖਿਆ ਹੋਣਾ ਜਦੋਂ ਆਪਾਂ ਰਾਸ਼ਨ ਦੀਆਂ ਦੁਕਾਨਾਂ ਖੋਲਦੇ ਹਾਂ ਉਹਦੇ ਪੂਰੇ ਨਿਸ਼ਾਨ ਲੱਗੇ ਹੋਏ ਨੇ ਮੀਟਰ ਮੀਟਰ ਤੇ ਗੋਲੇ ਲੱਗੇ ਹੋਏ ਨੇ ਵੀ ਇਸ ਗੋਲੇ 'ਚ ਖੜ ਜਾਓ ਉਦੋਂ ਬਾਅਦ ਅਗਲਾ ਗਾਂ ਹੋ ਜੂ ਉਦੋਂ ਬਾਅਦ ਅਗਲਾ ਗਾਂ ਉਸੇ ਤਰ੍ਹਾਂ ਹੀ ਉਹਦੇ ਦੇ 30-30 ਫੁੱਟ ਦੀਆਂ ਮਾਰਕਿੰਗ ਮੰਡੀਆਂ ਦੇ ਵਿੱਚ ਕਰਾਵਾਂਗੇ ਤੇ ਹਰ ਬੰਦਾ ਲੈ ਕੇ ਆਪਣੀ ਉਸ ਮਾਰਕਿੰਗ ਦੇ ਜਿਹੜੀ ਹੈਗੀ ਹੈ ਟਰਾਲੀ ਉਹਨੂੰ ਢੇਰੀ ਕਰੂਗਾ। ਚਲੋ ਠੀਕ ਠੀਕ ਹੈ ਸਰ, ਮੈਂ ਇੱਕ ਛੋਟਾ ਬ੍ਰੇਕ ਲੈਣਾ ਸੀ ਅਤੇ ਫਿਰ ਵਾਪਸ ਆਉਂਦੇ ਤੁਹਾਡੇ ਕੋਲ। ਪੰਜਾਬ 'ਚ ਕਣਕ ਦੀ ਵਾਢੀ ਅਤੇ ਖਰੀਦ ਲਈ ਤਾਲਮੇਲ ਲਈ ਇੱਕ 30 ਮੈਂਬਰੀ ਕੰਟਰੋਲ ਰੂਮ ਵੀ ਬਣਾਇਆ ਗਿਆ। ਬ੍ਰੇਕ ਤੋਂ ਵਾਪਸ ਆ ਕੇ ਉਸ ਕੰਟਰੋਲ ਰੂਮ ਦਾ ਜ਼ਿਕਰ ਹੋਵੇਗਾ, ਉਸ ਕੰਟਰੋਲ ਰੂਮ ਦੇ ਜ਼ਰੀਏ ਕਿਸਾਨ ਕਿਵੇਂ ਪਹੁੰਚਣਗੇ ਅਤੇ ਉਹ ਕੰਟਰੋਲ ਰੂਮ ਕਿਸਾਨਾਂ ਨੂੰ ਕਿਸਾਨਾਂ ਦੀਆਂ ਦਿੱਕਤਾਂ ਦਾ ਕਿਵੇਂ ਹੱਲ ਕਰੇਗਾ। ਸਵਾਲ ਇਹ ਹੈ ਕੰਟਰੋਲ ਰੂਮ ਕੰਮ ਕਿਵੇਂ ਕਰੇਗਾ। ਬ੍ਰੇਕ ਤੋਂ ਵਾਪਸ ਆ ਰਹੇਗਾ। ਕੋਰੋਨਾ ਦੇ ਵਿਚਾਲੇ ਜਿਹੜਾ ਹੈਗਾ ਕਿਸਾਨ ਕੀ ਕਰਨ, ਪੰਜਾਬ ਸਰਕਾਰ ਦਾ ਪਲਾਨ ਕੀ ਹੈਗਾ, ਔਰ ਕੋਰੋਨਾ ਨਾਲ ਲੜਾਈ ਦੇ ਵਿਚਾਲੇ ਅੰਤ ਤੇ ਅੰਦਾਤਾ ਨੂੰ ਕਿਵੇਂ ਬਚਾਏਗੀ ਸਰਕਾਰ। ਸਿੱਧੂ ਸਾਹਿਬ ਲਗਾਤਾਰ ਸਾਡੇ ਨਾਲ ਮੌਜੂਦ ਨੇ। ਸਿੱਧੂ ਸਾਹਿਬ, ਕੰਟਰੋਲ ਰੂਮ ਸਥਾਪਿਤ ਕਰਨ ਦੀ ਗੱਲ ਹੋ ਰਹੀ ਹੈ, ਇਹ ਕੰਟਰੋਲ ਰੂਮ ਕਿਵੇਂ ਕੰਮ ਕਰੇਗਾ, ਕਿਸਾਨਾਂ ਨੂੰ ਕਿਵੇਂ ਜੋੜੇਗਾ ਆਪਣੇ ਨਾਲ? ਦੇਖੋ ਕੰਟਰੋਲ ਰੂਮ ਅਸੀਂ ਵੈਸੇ ਪਹਿਲਾਂ ਵੀ ਸਥਾਪਿਤ ਕੀਤਾ ਹੋਇਆ ਹੈ ਕਿ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਸਾਡੇ ਉੱਤੇ 9 ਬੰਦੇ ਲਗਾਤਾਰ 3-3 ਬੰਦੇ ਹਰ ਸ਼ਿਫਟ ਦੇ ਵਿੱਚ ਉੱਥੇ ਬੈਠਦੇ ਨੇ ਔਰ ਤਕਰੀਬਨ 16 ਘੰਟੇ ਚੱਲਦਾ ਉਹ ਤੇ ਕਿਸਾਨਾਂ ਦੀਆਂ ਸਮੱਸਿਆਵਾਂ ਦੇ ਹੁਣ ਵੀ ਜਵਾਬ ਦੇ ਰਿਹਾ ਉਹ। ਇਵੇਂ ਇਹ ਕੰਟਰੋਲ ਰੂਮ ਜਿਹੜਾ ਹੈ ਪ੍ਰੋਕਿਓਰਮੈਂਟ ਨਾਲ ਸੰਬੰਧਿਤ ਇਹ ਮੰਡੀ ਬੋਰਡ ਦੇ ਵਿੱਚ ਸਥਾਪਿਤ ਕੀਤਾ ਜਾਏਗਾ। ਇਹਦੇ ਵਿੱਚ ਮੰਡੀ ਬੋਰਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਬੈਨ ਕਰਨਗੇ ਔਰ ਜਿਹੜੀ ਵੀ ਇਹਦੇ ਵਿੱਚ ਇਨਕਮਿੰਗ ਕਾਲ ਕੋਈ ਆਏਗੀ ਉਹ ਕਾਲ ਨੂੰ ਸੁਣ ਕੇ ਉਹਦੇ ਵਾਸਤੇ ਉਹਨੂੰ ਜਿਹੜਾ ਹੈ ਢੁਕਵਾਂ ਜਵਾਬ ਦਿੱਤਾ ਜਾਏਗਾ ਜਾਂ ਉਹਨੂੰ ਦੱਸਿਆ ਜਾਏਗਾ ਵੀ ਤੁਸੀਂ ਜ਼ਿਲ੍ਹੇ ਦੇ ਵਿੱਚ ਜਾਂ ਤਹਿਸੀਲ ਦੇ ਵਿੱਚ ਜਾਂ ਮੰਡੀ ਦੇ ਲੈਵਲ ਤੇ ਕਿਸ ਅਧਿਕਾਰੀ ਨਾਲ ਤਾਲਮੇਲ ਕਰੋ ਜਿਹੜੀ ਤੁਹਾਡੀ ਸਮੱਸਿਆ ਹੈ ਉਹਦਾ ਕਿਸ ਤਰ੍ਹਾਂ ਸਮਾਧਾਨ ਕੀਤਾ ਜਾਏਗਾ। ਸੋ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਲਾਈਵ ਸੁਣਿਆ ਜਾਏਗਾ ਔਰ ਉਹਨਾਂ ਦੇ ਜਿਹੜੇ ਇਹਦੇ ਸਮਾਧਾਨ ਕਰਨ ਹੱਲ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਨਾਲ ਦੀ ਨਾਲ ਕੀਤੀ ਜਾਏਗੀ। ਪ੍ਰੋਕਿਓਰਮੈਂਟ ਨਾਲ ਸੰਬੰਧਿਤ ਸਵਾਲ ਕੇਵਲ ਇਸ ਜਿਹੜੇ ਸੈਂਟਰ ਦੇ ਵਿੱਚ ਹੈਂਡਲ ਕੀਤੇ ਜਾਣਗੇ। ਸਰ, ਇੱਕ ਤੁਸੀਂ ਕਹਿ ਰਹੇ ਹੋ ਕਿ ਮੰਡੀ ਬੋਰਡ ਅਤੇ ਜਿਹੜੇ ਹੋਰ ਤੁਹਾਡੀਆਂ ਖਰੀਦ ਏਜੰਸੀਆਂ ਹੈਗੀਆਂ ਉਹਨਾਂ ਦੇ ਜਿਹੜੇ ਰਿਟਾਇਰਡ ਹੋਏ ਮੁਲਾਜ਼ਮ ਸੇਵਾ ਵਕਤ ਮੁਲਾਜ਼ਮ ਉਹਨਾਂ ਨੂੰ ਵਾਪਸ ਸੱਦਿਆ ਜਾਵੇਗਾ, ਕੀ ਇਹ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਸਰ?
ਕਰਮਚਾਰੀ ਜਾਂ ਅਧਿਕਾਰੀ ਜਿਹੜੇ 31 ਮਾਰਚ ਨੂੰ ਰਿਟਾਇਰ ਹੋ ਰਹੇ ਸੀ, ਕਿਉਂਕਿ ਸਰਕਾਰ ਨੇ ਹੁਣ ਪਿੱਛੇ ਜਿਹੇ ਫੈਸਲਾ ਲਿਆ ਸੀ ਕਿ ਆਪਾਂ ਜਿਹੜੀ ਐਕਸਟੈਂਸ਼ਨ ਉਹ ਖਤਮ ਕਰ ਦੇਣੀ ਹੈ, ਤੇ ਕੁਛ ਜਿਹੜੇ ਬੰਦੇ ਨੇ ਉਹ 31 ਮਾਰਚ ਨੂੰ ਰਿਟਾਇਰ ਹੋਣਗੇ, ਬਾਕੀ ਜਿਹੜੇ ਨੇ 30 ਸਤੰਬਰ ਨੂੰ ਰਿਟਾਇਰ ਹੋਣਗੇ। ਤਾਂ ਉਹ ਫੈਸਲਾ ਲੈ ਲਿਆ ਗਿਆ ਸਰਕਾਰ ਵੱਲੋਂ ਵੀ ਜਿਹੜੇ ਰਿਟਾਇਰ ਹੋ ਰਹੇ ਨੇ ਉਹਨਾਂ ਨੂੰ 30/9 ਤੱਕ ਜਾਰੀ ਰੱਖਿਆ ਜਾਏਗਾ, ਤਾਂ ਕਿ ਇਸ ਪ੍ਰੋਕਿਓਰਮੈਂਟ ਦੇ ਸਮੇਂ ਦੇ ਵਿੱਚ ਜਦੋਂ ਸਾਨੂੰ ਸਟਾਫ ਦੀ ਲੋੜ ਹੈ, ਸਟਾਫ ਦੀ ਘਾਟ ਨਾ ਆਵੇ, ਉਹ ਅਸੀਂ ਨੂੰ ਵਾਪਸ ਸੱਦਿਆ ਜਾ ਰਿਹਾ ਕਿ ਨਹੀਂ ਸੱਦਿਆ ਜਾ ਰਿਹਾ ਸਰ, ਕਿ ਉਹਨਾਂ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਮੇਰੇ ਕੋਲ ਜਿਹੜੀ ਜਾਣਕਾਰੀ ਹੈ ਉਹਦੇ ਮੁਤਾਬਕ ਸੇਵਾ ਮੁਕਤ ਮੁਲਾਜ਼ਮਾਂ ਨੂੰ ਤੁਸੀਂ ਵਾਪਸ ਸੱਦ ਰਹੇ ਹੋ? ਨਹੀਂ, ਅਸੀਂ ਏਜੰਸੀ ਨੂੰ ਇਹ ਕਿਹਾ ਵੀ ਹਰ ਸੈਂਟਰ ਦੇ ਉੱਤੇ, ਕਿਉਂਕਿ ਮੰਡੀਆਂ ਦੀ ਜਿਹੜੀ ਡਬਲ ਹੋ ਗਈ ਹੈ, ਇਸ ਕਰਕੇ ਸਟਾਫ ਦੀ ਜ਼ਿਆਦਾ ਲੋੜ ਪੈਣੀ ਹੈ, ਸਟਾਫ ਦੀ ਜ਼ਿਆਦਾ ਲੋੜ ਪੈਣੀ ਹੈ। ਤਾਂ ਸੰਬੰਧਿਤ ਏਜੰਸੀਆਂ ਨੂੰ ਜਿੰਨੀਆਂ ਜਿੰਨੀਆਂ ਵੱਡੀਆਂ ਐਲੋਕੇਟ ਹੋ ਰਹੀਆਂ ਨੇ ਉਹਨਾਂ ਵੱਡੀਆਂ ਨੂੰ ਠੀਕ ਢੰਗ ਨਾਲ ਚਲਾਉਣ ਵਾਸਤੇ ਜੇ ਉਹਨਾਂ ਨੂੰ ਸਟਾਫ ਦੀ ਲੋੜ ਹੈ ਤਾਂ ਉਹਦਾ ਇੰਤਜ਼ਾਮ ਉਹਨਾਂ ਏਜੰਸੀਆਂ ਨੇ ਕਰਨਾ ਹੈ। ਇਹਦੇ ਲਈ ਉਹ ਚਾਹੇ ਸੇਵਾ ਮੁਕਤ ਰੱਖਣ, ਚਾਹੇ ਉਹ ਆਊਟਸੋਰਸ ਕਰਨ, ਜਿਸ ਤਰ੍ਹਾਂ ਵੀ ਉਹਨਾਂ ਨੇ ਆਪਣਾ ਕੰਮ ਚਲਾਉਣਾ ਹੈ ਉਸ ਤਰ੍ਹਾਂ ਉਹ ਚਲਾਉਣ, ਪਰ ਜਿਹੜੀ ਮੰਡੀ ਜਿਹੜੀ ਏਜੰਸੀ ਨੂੰ ਐਲੋਕੇਟ ਹੋ ਰਹੀ ਉਸ ਮੰਡੀ ਨੂੰ ਸ਼ਾਮ ਨੂੰ ਉਹਦੇ ਵਿੱਚ ਕਣਕ ਨੂੰ ਤੋਰ ਪਿਲਾਉਣ ਦੀ, ਉਹਦੀ ਉਹਨੂੰ ਉਹਦੀ ਭਰਾਈ ਕਰਾਉਣ ਦੀ, ਉਹਦੀ ਲਿਸਟਿੰਗ ਕਰਾਉਣ ਦੀ ਉਸ ਏਜੰਸੀ ਦੀ ਜ਼ਿੰਮੇਵਾਰੀ ਹੋਵੇਗੀ, ਤਾਂ ਕਿ ਅਗਲੇ ਦਿਨ ਲਈ ਮੰਡੀ ਜਿਹੜੀ ਹੈ ਉਹ ਖਾਲੀ ਹੋਵੇ। ਸਰ ਇੱਕ ਸਿੱਧੂ ਸਾਹਿਬ, ਇਸ ਨਾਲ ਜੁੜਿਆ ਹੋਇਆ ਸਵਾਲ ਇੱਕ ਹੈਗਾ, ਆੜਤੀ ਪ੍ਰਬੰਧ ਕਰਨਗੇ ਕੂਪਨ ਦਾ, ਆੜਤੀਆਂ ਨਾਲ ਸੂਚੀਆਂ ਸਾਂਝੀਆਂ ਕੀਤੀਆਂ ਜਾਣਗੀਆਂ, ਆੜਤੀ ਪ੍ਰਬੰਧ ਕਰਨਗੇ ਖਾਣ ਪੀਣ ਦਾ ਮੰਡੀਆਂ ਦੇ ਵਿੱਚ, ਅਤੇ ਜਿਹੜੀਆਂ ਖਰੀਦ ਏਜੰਸੀਆਂ ਉਹ ਪ੍ਰਬੰਧ ਕਰਨਗੀਆਂ ਮੁਲਾਜ਼ਮਾਂ ਦਾ। ਸਵਾਲ ਹੈਗਾ ਸਰਕਾਰ ਕੀ ਕਰਨ ਜਾ ਰਹੀ ਹੈ? ਨਹੀਂ ਦੇਖੋ, ਸਰਕਾਰ ਇਹ ਕਿੱਡਾ ਵੱਡਾ ਕੰਮ ਹੈ ਕਿ ਵੀ ਇਹ ਸਾਰੇ ਕੰਮ ਨੂੰ ਪਹਿਲਾਂ ਤਾਂ ਦੇਖੋ 100 ਬੰਦਾ ਤਕਰੀਬਨ ਮੰਡੀ 'ਚ ਆਉਣਾ, ਅਸੀਂ ਇਹ ਸੋਚਦੇ ਹਾਂ ਵੀ ਇਹ 100 ਟਰਾਲੀ ਆਉਂਦੀ ਹੈ, 100 ਬੰਦਿਆਂ ਲਈ ਰਹਿਣ ਲਈ, 100 ਬੰਦਿਆਂ ਲਈ ਖਾਣ ਦਾ ਇੰਤਜ਼ਾਮ, 100 ਬੰਦਿਆਂ ਲਈ ਉੱਥੇ ਬੈਠਣ ਦਾ ਇੰਤਜ਼ਾਮ, ਟੈਂਟ ਲਾਉਣੇ ਮੰਡੀ ਬੋਰਡ ਕਰੇਗਾ, ਉਹਨਾਂ ਲਈ ਸੈਨੇਟਾਈਜ਼ਰ ਦਾ ਇੰਤਜ਼ਾਮ, ਮਾਸਕ ਦਾ ਇੰਤਜ਼ਾਮ। ਸਰ ਆੜਤੀਆਂ ਕਰਨਗੇ ਪ੍ਰਬੰਧ ਜਾਂ ਸਰਕਾਰ ਆੜਤੀਆਂ ਨੂੰ ਕੋਈ ਰਾਸ਼ੀ ਦੇ ਰਹੀ ਹੈ? ਸਰ ਮੇਰਾ ਸਵਾਲ ਇਹ ਸੀਗਾ, ਹਾਂਜੀ, ਆੜਤੀਏ ਪ੍ਰਬੰਧ ਕਰਨਗੇ ਜਾਂ ਆੜਤੀਆਂ ਨੂੰ ਸਰਕਾਰ ਕੋਈ ਰਾਸ਼ੀ ਦੇਣ ਜਾ ਰਹੀ ਹੈ ਖਾਣ ਪੀਣ ਦਾ ਬੰਦੋਬਸਤ ਜਿਹੜਾ ਕਰਨਾ ਹੈ? ਕਿਉਂਕਿ ਪਹਿਲਾਂ ਪੀਣ ਵਾਲੇ ਪਾਣੀ ਦਾ ਬੰਦੋਬਸਤ ਵੀ ਹੁੰਦਾ ਸੀ, ਵਾਟਰ ਕੂਲਰ ਵਗੈਰਾ ਲੱਗਦੇ ਸੀ, ਤੁਸੀਂ ਕਿਹਾ ਵੀ ਐਤਕੀ ਨਹੀਂ ਲਾਉਣੇਗੇ ਪੀਣ ਵਾਲੇ ਪਾਣੀ ਦਾ, ਉਹ ਖੁਦ ਪ੍ਰਬੰਧ ਕਰਨ, ਖਾਣੇ ਦਾ ਇੰਤਜ਼ਾਮ ਉਹ ਖੁਦ ਕਰਨ। ਮੇਰਾ ਸਵਾਲ ਇਸ ਕਰਕੇ ਸੀ ਸਰ, ਐਕਚੁਲੀ ਅੱਗੇ ਇਸ ਕਰਕੇ ਕੀਤਾ ਜਾਂਦਾ ਸੀ ਕਿ ਅੱਗੇ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੁੰਦੀ ਸੀ, ਉਹ ਸਾਰਾ ਕੰਮ ਸਰਕਾਰ ਕਰਦੀ ਸੀ, ਹੁਣ ਕਿਉਂਕਿ ਹਰ ਆੜਤੀ ਦੇ 2-3 ਕਿਸਾਨ ਹੀ ਆਉਣੇ ਨੇ, ਇਸ ਲਈ ਹੁਣ ਬੜਾ ਸਟੈਗਰਡ ਕੰਮ ਹੈ, ਔਰ ਹਰ ਆੜਤੀਆਂ ਨੂੰ 2-3 ਬੰਦਿਆਂ ਦਾ ਇੰਤਜ਼ਾਮ ਕਰਨਾ ਕੋਈ ਉਹਦੇ ਲਈ ਮੁਸ਼ਕਿਲ ਗੱਲ ਨਹੀਂ ਹੈ। ਦੂਜੇ ਪਾਸੇ ਉਹ ਢਾਬੇ ਢੂਬੇ ਸਾਰੇ ਬੰਦੇ, ਸਾਰੀਆਂ ਦੁਕਾਨਾਂ ਬੰਦ ਨੇ, ਤਾਂ ਇਸ ਲਈ ਆੜਤੀਆਂ ਨਿੱਜੀ ਤੌਰ ਤੇ ਸੇਵਾ ਕਰਨਗੇ ਸਰ ਇਹ? ਮੇਰਾ ਸਵਾਲ ਇਹ ਸੀ, ਥੋੜਾ ਜਿਹਾ ਕਲੀਅਰ ਕਰ ਦਿਓ, ਆੜਤੀ ਨਿੱਜੀ ਤੌਰ ਤੇ ਸੇਵਾ ਕਰਨਗੇ ਜਾਂ ਸਰਕਾਰ ਉਹਨਾਂ ਤੱਕ ਕੋਈ ਰਾਸ਼ੀ ਪਹੁੰਚਾ ਰਹੀ ਹੈ, ਮਦਦ ਪਹੁੰਚਾ ਰਹੀ ਹੈ? ਨਹੀਂ, ਹਾਲ ਦੀ ਘੜੀ ਤਾਂ ਇਹੀ ਹੈ ਵੀ ਆੜਤੀਆਂ ਨੇ ਖੁਦ ਹੀ ਕਹਿ ਕੇ ਅਸੀਂ ਇੰਤਜ਼ਾਮ ਕਰਾਂਗੇ ਜੀ, ਆਪਣੇ ਆਪਣੇ ਸਾਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਮੰਡੀਆਂ ਦੇ ਵਿੱਚ ਇੰਤਜ਼ਾਮ ਕਰਾਂਗੇ। ਠੀਕ ਹੈ ਸਰ। ਸਿੱਧੂ ਸਾਹਿਬ, ਜਿਹੜੀ ਪ੍ਰੋਕਿਓਰਮੈਂਟ ਦੀ ਗੱਲ ਹੋ ਰਹੀ ਹੈ, ਗੁਆਂਢੀ ਸੂਬੇ ਹਰਿਆਣਾ ਦੀ ਗੱਲ ਕਰੀਏ, ਤਾਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਸਿਰਫ ਮੰਡੀ ਬੋਰਡ ਦੇ ਮੁਲਾਜ਼ਮਾਂ ਨੂੰ ਲੈ ਰਹੇ ਹਾਂ, ਰਿਟਾਇਰਡ ਮੁਲਾਜ਼ਮ ਹੈਗੇ ਉਹਨਾਂ ਬਾਰੇ ਵੀ ਸੋਚ ਸਕਦੇ ਹੈ ਜਾਂ ਏਜੰਸੀ ਡਿਸਾਈਡ ਕਰੇਗੀ। ਗੁਆਂਢੀ ਸੂਬਾ ਹਰਿਆਣਾ ਕਹਿ ਰਿਹਾ ਕਿ ਅਸੀਂ ਬਾਕੀ ਮਹਿਕਮਿਆਂ ਦੇ ਮੁਲਾਜ਼ਮਾਂ ਨੂੰ ਵੀ ਇੰਕਲੂਡ ਕਰਾਂਗੇ ਇਹਦੇ ਵਿੱਚ, ਜਿਹੜੇ ਉਹਨਾਂ ਨੇ ਪ੍ਰੋਕਿਓਰਮੈਂਟ ਦਾ ਤਰੀਕਾ ਹੈਗਾ ਉਹਨਾਂ ਨੇ ਥਾਂ ਥਾਂ 'ਤੇ ਕਲਸਟਰ ਵਾਈਜ਼ ਪ੍ਰੋਕਿਓਰ ਕਰਨ ਦੀ ਜਿਹੜੀ ਹੈਗੀ ਪਲੈਨਿੰਗ ਕੀਤੀ ਹੈ, ਔਰ ਉਸ ਦੇ ਵਿੱਚ ਉਹ ਇਹ ਵੀ ਕਹਿ ਰਹੇ ਕਿ ਬਾਕੀ ਮਹਿਕਮਿਆਂ ਦੇ ਮੁਲਾਜ਼ਮਾਂ ਨੂੰ ਇੰਕਲੂਡ ਕਰਕੇ ਫਿਰ ਇਹ ਪ੍ਰੋਕਿਓਰਮੈਂਟ ਅਸੀਂ ਕਰਾਂਗੇ। ਪੰਜਾਬ ਸਿਰਫ ਮੰਡੀ ਬੋਰਡ ਤੱਕ ਹੀ ਜਿਹੜਾ ਹੈਗਾ ਨਿਰਭਰ ਕਰੇਗਾ ਜਾਂ ਬਾਕੀ ਮੁਲਾਜ਼ਮਾਂ ਨੂੰ ਵੀ ਇੰਕਲੂਡ ਕਰੇਗਾ ਇਹਦੇ ਵਿੱਚ? ਨਹੀਂ, ਮੇਰਾ ਖਿਆਲ ਹੈ ਸਾਨੂੰ ਲੋੜ ਨਹੀਂ ਪੈਣੀ ਸਾਡੀਆਂ ਏਜੰਸੀਜ਼ ਨੂੰ, ਕਿਉਂਕਿ ਦੇਖੋ ਦੋ ਹੀ ਮੰਡੀਆਂ ਦਾ ਪ੍ਰਬੰਧ ਕਰਨਾ ਹੈ ਮੰਡੀ ਬੋਰਡ ਨੇ, ਜੇ ਲੋੜ ਪਈ ਤਾਂ ਅਸੀਂ ਖੇਤੀਬਾੜੀ ਮਹਿਕਮੇ ਦੇ ਬੰਦੇ ਨੇ ਜਿਹੜੇ ਮੰਡੀ ਬੋਰਡ ਨਾਲ ਲਾ ਦਿਆਂਗੇ। ਪ੍ਰੋਕਿਓਰਮੈਂਟ ਦਾ ਏਜੰਸੀਆਂ ਦਾ ਕੰਮ ਕਰਨਾ, ਪ੍ਰੋਕਿਓਰਮੈਂਟ ਏਜੰਸੀਆਂ ਨੇ ਉਹ ਆਪਣਾ ਸਟਾਫ ਲਿਆਉਣਗੀਆਂ ਜਾਂ ਆਪਣਾ ਆਪਣੇ ਸਟਾਫ ਦਾ ਪ੍ਰਬੰਧ ਕਰਨਗੀਆਂ। 4, ਕਿਉਂਕਿ ਅਸੀਂ 2000 ਦੀ ਥਾਂ ਤੇ 4000 ਮੰਡੀਆਂ ਚਲਾਉਣੀਆਂ ਨੇ, ਇਸ ਲਈ ਸਟਾਫ ਦੀ ਲੋੜ ਤਾਂ ਪਏਗੀ, ਪਰ ਲੋੜ ਜਿਹੜੀ ਹੈ ਲੋੜ ਅਨੁਸਾਰ ਅਗਰ ਡਿਊਟੀ ਸਮਝੀ ਜਾ ਰਹੀ ਤਾਂ ਦੂਸਰੇ ਮਹਿਕਮੇ ਦੇ ਸਟਾਫ ਦੀ ਵੀ ਡਿਊਟੀ ਲਾ ਲਈ ਜਾਵੇਗੀ, ਪਰ ਮੈਨੂੰ ਲੱਗਦਾ ਵੀ ਅਸੀਂ ਰਲ ਮਿਲ ਕੇ ਇਹਦਾ ਪ੍ਰਬੰਧ ਕਰ ਲਾਂਗੇ, ਕੋਈ ਇਹ ਵੱਡਾ ਇਸ਼ੂ ਨਹੀਂ ਹੈ 4000 ਮੰਡੀਆਂ ਨੂੰ ਚਲਾਉਣਾ। ਹਰਿਆਣੇ ਦੇ ਵਿੱਚ ਥੋੜਾ ਜਿਹਾ ਮੈਨੂੰ ਲੱਗਦਾ ਸਾਡੇ ਨਾਲੋਂ ਫਰਕ ਹੈ, ਮੈਂ ਹਲੇ ਉਹਨਾਂ ਦੀ ਨੀਤੀ ਪੂਰੀ ਤਰ੍ਹਾਂ ਆਈ ਨਹੀਂ ਸਾਹਮਣੇ, ਪਰ ਮੇਰਾ ਜੋ ਉਹਨਾਂ ਨਾਲ ਗੱਲਬਾਤ ਹੋਈ ਸੀ ਉਹ ਸ਼ਾਇਦ ਪਿੰਡ ਪੱਧਰ ਤੇ ਚੱਕਣ ਦੀ ਕੋਸ਼ਿਸ਼ ਕਰ ਰਹੇ ਨੇ, ਕਲਸਟਰ ਬਣਾ ਕੇ ਚੱਕਣ ਦੀ ਕੋਸ਼ਿਸ਼ ਕਰ ਰਹੇ ਨੇ, ਬੰਦਿਆਂ ਦੀ ਲੋੜ ਪੈਣੀ ਹੈ। ਕਲਸਟਰ ਬਣਾ ਕੇ ਚੱਕਣ ਦੀ ਗੱਲ ਇੱਕ ਹੋਰ ਹੈ, ਉਹਨਾਂ ਦੇ ਪਰਚੇਸ ਸੈਂਟ ਸਾਡੇ ਨਾਲੋਂ ਪਹਿਲਾਂ ਵੀ ਉਹਨਾਂ ਦੇ ਪਰਚੇਸ ਸੈਂਟਰ ਘੱਟ ਹੁੰਦੇ ਨੇ, ਸਾਢੇ 1500-1600, ਪਿਛਲੇ ਸਾਲ ਵੀ ਸਾਡੇ 1500 ਪਰਚੇਸ ਸੈਂਟਰ, 249 ਚੰਗੀਆਂ ਮੰਡੀਆਂ, 145 ਬੜੀਆਂ ਮੰਡੀਆਂ, ਸਾਡਾ ਤਕਰੀਬਨ 1700 ਮੰਡੀਆਂ
ਪਹਿਲਾਂ ਵੀ ਚੱਲਦੀਆਂ ਨੇ, ਉਹਨਾਂ ਦੀਆਂ ਪਹਿਲਾਂ 1000 ਤੋਂ ਥੱਲੇ ਥੱਲੇ ਹੁੰਦੀਆਂ ਨੇ ਬਈ ਚਾਰ, ਉਹਨਾਂ ਨੂੰ ਇਸ ਲਈ ਜ਼ਿਆਦਾ ਲੋੜ ਪੈਣੀ ਹੈ ਇਸ ਕੰਮ ਦੀ। ਸਿੱਧੂ ਸਾਹਿਬ, ਇੱਕ ਸਵਾਲ ਇਹ ਸੀਗਾ ਕਿ ਲੋਕਲ ਲੇਬਰ ਨਾਲ ਹੁਣ ਕੰਮ ਚਲਾਉਣਾ ਪਊਗਾ, ਤੁਸੀਂ ਮਨਰੇਗਾ ਦੇ ਵਰਕਰਾਂ ਦੀ ਗੱਲ ਕੀਤੀ ਹੈ, ਉਹਨਾਂ ਦੇ ਕਾਮਿਆਂ ਦਾ ਇਸਤੇਮਾਲ ਕੀਤਾ ਜਾਊਗਾ, ਜਿਹੜੀ ਲੇਬਰ ਹੈ ਲੇਬਰ ਦੀ ਪਛਾਣ ਕਿਵੇਂ ਹੋਊਗੀ ਕਿ ਉਹ ਫਸਲ ਦੀ ਚੁਕਾਈ ਲਈ ਜਾ ਰਿਹਾ ਜਾਂ ਮੰਡੀ ਵਿੱਚ ਜਾ ਰਿਹਾ, ਉਹਨਾਂ ਲਈ ਪਾਸ ਦਾ ਬੰਦੋਬਸਤ ਕੌਣ ਕਰੂਗਾ ਸਰ? ਲੇਬਰ ਲਈ ਪਾਸ ਦਾ ਇੰਤਜ਼ਾਮ ਵੀ ਮੰਡੀ ਬੋਰਡ ਕਰੇਗਾ ਜੀ ਸਾਰਾ, ਉਹਨਾਂ ਨੂੰ ਜਿਹੜੇ ਪਾਸ ਨੇ ਭਾਵੇਂ ਆੜਤੀਆਂ ਦੇ ਰਾਹੀਂ ਵੰਡੇ ਜਾਣਗੇ, ਪਾਸ ਮੰਡੀ ਬੋਰਡ ਨੇ ਇਸ਼ੂ ਕਰਨੇ ਨੇ, ਤੇ ਉਹਨਾਂ ਲੇਬਰ ਦੇ ਪਾਸ ਦਾ ਇੰਤਜ਼ਾਮ ਵੀ ਮੰਡੀ ਬੋਰਡ ਕਰੇਗਾ ਸਾਰਾ, ਉਹ ਸਾਰਾ ਡਿਸਟ੍ਰੀਬਿਊਟ ਕੀ ਦੇਣਗੇ। ਇਹ ਸ਼ੈਲਰਾਂ ਦੇ ਵੀ ਤਾਂ ਸਾਨੂੰ ਦੇਖੋ, ਸ਼ੈਲਰਾਂ ਦਾ ਜਿਵੇਂ ਮੈਂ ਪਹਿਲਾਂ ਕਿਹਾ ਸੀ ਉਹਦੇ ਸਮੇਂ 'ਚ ਥੋੜ੍ਹਾ ਜਿਹਾ ਬੈਨੀਫਿਟ ਇਹ ਆ ਵੀ ਸ਼ੈਲਰਾਂ ਦੇ ਵਿੱਚ ਆਲਰੇਡੀ ਲੇਬਰ ਹੈਗੀ ਹੈ, ਉੱਥੇ ਆਲਰੇਡੀ ਕ੍ਰੇਟ ਫਰੂਟ ਹੈਗੇ ਨੇ, ਉੱਥੇ ਆਲਰੇਡੀ ਪਲਿੰਥ ਹੈਗੇ ਨੇ, ਉਹ ਸਾਨੂੰ ਥੋੜ੍ਹਾ ਜਿਹਾ ਸਾਡੇ 'ਤੇ ਲੋਡ ਜਿਹੜਾ ਹੈ ਉਹ ਘਟੂਗਾ ਜਿਹੜੀ। ਦੂਜਾ ਇਹ ਆ ਵੀ ਕਿਉਂਕਿ ਮੰਡੀ ਦੇ ਵਿੱਚ ਘੱਟ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਕੁਆਂਟਿਟੀ ਆਉਣੀ ਹੈ, ਨਿਯਮਿਤ ਕੁਆਂਟਿਟੀ ਆਉਣੀ ਹੈ, ਇਸ ਲਈ ਮੰਡੀ ਦੇ ਵਿੱਚ ਵੀ ਲੇਬਰ ਦੀ ਰਿਕੁਆਇਰਮੈਂਟ ਜਿਹੜੀ ਹੈ ਉਹ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਹੋਏਗੀ। ਸਿੱਧੂ ਸਾਹਿਬ 26 ਲੱਖ ਟਰਾਲੀਆਂ ਤੁਸੀਂ ਕਿਹਾ, ਟਰਾਲੀਆਂ ਦੇ ਨਾਲ ਇੱਕ ਇੱਕ ਬੰਦੇ ਦੇ ਆਉਣ ਦੀ ਇਜਾਜ਼ਤ ਹੈ, ਉਹਨਾਂ ਨੂੰ ਕੂਪਨ ਦਿੱਤਾ ਜਾਊਗਾ, ਕਰਫਿਊ ਕੂਪਨ ਜਿਹੜਾ ਹੋਲੋਗ੍ਰਾਮ ਵਾਲਾ ਤੁਸੀਂ ਕਹਿ ਰਹੇ ਹੋ। ਸਾਡੇ ਕੋਲ ਜਿਹੜੀ ਜਾਣਕਾਰੀ ਹੈ 14 ਲੱਖ ਤੋਂ ਵੱਧ ਕਾਮੇ ਆ ਉਹ ਖਰੀਦ ਦੇ ਵਿੱਚ ਲੱਗਣਗੇ, ਕਣਕ ਦੀ ਖਰੀਦ ਦੇ ਵਿਚਾਲੇ। ਇਹਦਾ ਮਤਲਬ ਇਹ 40 ਲੱਖ ਕਾਮਿਆਂ ਦੀਆਂ, ਨਹੀਂ ਨਹੀਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਕਰੈਕਟ ਕਰਦੇ ਹਾਂ ਵੀ 14 ਲੱਖ ਕਾਮਿਆਂ ਦੀਆਂ ਲਿਸਟਾਂ ਨੇ ਸਾਡੇ ਕੋਲ, ਜਿੰਨੇ ਲੋੜ ਹੋਣਗੇ ਉਹਨੇ ਲੱਗਣਗੇ। ਅੰਦਾਜ਼ਾ ਸਰ ਦੱਸ ਦਿਓ, ਅੰਦਾਜ਼ਾ ਕਿੰਨੇ ਕਿੰਨੇ ਕੁ ਲੋਕ ਲੱਗਣਗੇ? ਉਹ ਇੱਕ ਪੂਲ ਹੈ ਜਿਸ ਪੂਲ ਦੇ ਵਿੱਚੋਂ ਲੋੜ ਅਨੁਸਾਰ ਆੜਤੀਏ ਦੇਖ ਲੈਣਗੇ ਵੀ ਕਿਹਨੇ ਕਿੰਨੇ ਬੰਦੇ ਮੰਗਾਉਣੇ ਨੇ, ਕਿਹਨੇ ਕਿੱਥੋਂ ਲੈਣੇ ਨੇ, ਉਹ ਲਿਸਟਾਂ ਉਹਨਾਂ ਨੂੰ ਦੇ ਦਿੱਤੀਆਂ ਗਈਆਂ, ਉਹ ਆਪੇ ਹੀ ਆਲਰੇਡੀ ਉਹ ਹੁਣ ਅਜੇ ਇਸ ਪ੍ਰੋਸੈਸ 'ਚ ਲੱਗ ਗਏ ਨੇ, ਉਹਨਾਂ ਨੇ ਆਈਡੈਂਟੀਫਾਈ ਕਰ ਲੈਣੇ ਵੀ ਮੈਂ ਆਹ 10 ਬੰਦੇ ਪੱਕੇ ਕਰਨਾ, ਇਸ ਪਿੰਡ 'ਚੋਂ ਇਸ ਪਿੰਡ 'ਚੋਂ ਮੈਂ ਆਹ 10 ਕਰਨਾ, ਇਸ ਪਿੰਡ 'ਚੋਂ ਮੈਂ ਆਹ 10 ਕਰਨਾ। ਉਹਨਾਂ ਨੇ ਆਪਣੀ ਜਿਹੜੀ ਸ਼ਾਰਟ ਲਿਸਟਿੰਗ ਹੈ ਜਦੋਂ ਉਹਨੂੰ 15 ਤਰੀਕ ਨੂੰ ਮੰਡੀ ਸ਼ੁਰੂ ਹੋਣੀ ਆ, ਉਦੋਂ ਪਹਿਲਾਂ ਉਹਨਾਂ ਨੇ ਇਸ ਚੀਜ਼ ਦੀ ਸ਼ਾਰਟ ਲਿਸਟਿੰਗ ਕਰ ਲੈਣੀ ਹੈ। ਇਹ ਲਿਸਟਾਂ ਮਨਰੇਗਾ ਵਰਕਰਾਂ ਦੀਆਂ ਆਲਰੇਡੀ ਆੜਤੀਆਂ ਨੂੰ ਅਸੀਂ ਦੇ ਚੁੱਕੇ ਹਾਂ। ਸਿੱਧੂ ਸਾਹਿਬ, ਤੁਹਾਡੇ ਕੋਲ ਅੰਕੜੇ ਬਹੁਤ ਹੁੰਦੇ ਆ, ਮੋਟਾ ਮੋਟਾ ਦੱਸ ਸਕਦੇ ਹੋ ਕਿ ਇਸ ਪੂਰੀ ਪ੍ਰਕਿਰਿਆ ਦੇ ਵਿੱਚ ਕਿੰਨੇ ਲੱਖ ਮੁਲਾਜ਼ਮ ਜਾਂ ਕਿੰਨੇ ਕਾਮੇ ਸਾਰੇ ਇਸਤੇਮਾਲ ਹੋਣ ਜਾ ਰਹੇ ਆ? ਸਣੇ ਪੁਲਿਸ ਮੁਲਾਜ਼ਮ, 10,000 ਪੁਲਿਸ ਮੁਲਾਜ਼ਮਾਂ ਦੀ ਤੈਨਾਤੀ ਦੀ ਗੱਲ ਸ਼ਾਇਦ ਤੁਸੀਂ ਕਰ ਰਹੇ ਹੋ। ਨਹੀਂ ਅਸੀਂ ਦੇਖੋ, ਮੈਂ ਇਹ ਕਿਉਂਕਿ ਦੇਖੋ ਇਹ ਅੰਕੜੇ ਤਾਂ ਮੇਰੇ ਕੋਲ ਹੁੰਦੇ ਨੇ, ਪਰ ਇਹ ਅੰਕੜਾ ਜਿਹੜਾ ਤੁਸੀਂ ਮੈਨੂੰ ਪੁੱਛ ਰਹੇ ਹੋ ਇਹ ਮੇਰੇ ਕੋਲ ਰੈਡੀਮੇਡ ਹੈ ਨਹੀਂ, ਕਿਉਂਕਿ ਇਹ ਕਈ ਮਹਿਕਮੇ ਨੂੰ ਆਉਣ ਇਹਦੇ 'ਚ, ਅਸੀਂ ਹੈਲਥ ਵਾਲਿਆਂ ਨੂੰ ਵੀ ਕਿਹਾ ਵੀ ਤੁਸੀਂ ਮੰਡੀਆਂ ਵਿੱਚ ਡਾਕਟਰਾਂ ਨਹੀਂ, ਕੋਈ ਮੋੜੀਆਂ ਮੋਟੀਆਂ ਤੁਹਾਨੂੰ ਸੇਵਾਵਾਂ ਦਿਓ ਜੇ ਤੁਸੀਂ ਜਿੰਨਾ ਕੁ ਸਪੇਅਰ ਕਰ ਸਕਦੇ ਹੋ ਆਪਣੇ ਰੈਗੂਲਰ ਕੰਮ ਤੋਂ। ਇਵੇਂ ਜਿਵੇਂ ਇਹਦੇ 'ਚ ਪੁਲਿਸ ਵਾਲਿਆਂ ਨੂੰ ਕਿਹਾ ਗਿਆ ਵੀ ਤੁਸੀਂ ਥੋੜ੍ਹੀ ਜਿਹੀ ਇਹਨੂੰ ਰੈਗੂਲੇਸ਼ਨ ਕਰਨ ਦੇ ਵਿੱਚ ਸਾਡੀ ਮਦਦ ਕਰੋ, ਇਹਦੇ ਵਿੱਚ ਮੰਡੀ ਬੋਰਡ ਦੇ, ਇਹਦੇ 'ਚ ਪ੍ਰੋਕਿਓਰਮੈਂਟ ਏਜੰਸੀਆਂ ਦੇ, ਇਹਦੇ 'ਚ ਖੇਤੀਬਾੜੀ ਮਹਿਕਮੇ ਦੇ, ਇਹਦੇ ਵਿੱਚ ਜਿਹੜੇ ਅਸੀਂ ਕੁਛ ਜਿਹੜੇ ਸੀਨੀਅਰ ਅਧਿਕਾਰੀ ਨੇ ਸਟੇਟ ਪੱਧਰ ਤੋਂ, ਕੁਛ ਸੈਕਟਰੀ ਲੈਵਲ ਦੇ ਜਿਹੜੇ ਮੰਡੀਆਂ ਨੂੰ ਸੁਪਰਵਾਈਜ਼ ਕਰਨ ਲਈ ਲੱਗਣਗੇ, ਇਹਦੇ ਵਿੱਚ ਡਿਸਟ੍ਰਿਕਟ ਲੈਵਲ ਦੀ ਐਡਮਿਨਿਸਟ੍ਰੇਸ਼ਨ, ਡੀਸੀ ਲੈਵਲ ਦੇ ਡਿਪਟੀ ਕਮਿਸ਼ਨਰ ਦੇ ਸੰਬੰਧਿਤ ਜ਼ਿਲ੍ਹੇ ਦੇ ਥੱਲੇ ਇੱਕ ਸੈੱਲ ਬਣਾਇਆ ਜਾਏਗਾ, ਇਹਦੇ ਵਿੱਚ ਕੰਟਰੋਲ ਰੂਮ ਦੇ ਬੰਦੇ। ਦੇਖੋ ਇਹ ਮੈਂ ਤੁਹਾਨੂੰ ਐਗਜੈਕਟਲੀ ਨਹੀਂ ਦੱਸ ਸਕਦਾ, ਪਰ ਇਹ ਬਹੁਤ ਵੱਡਾ ਆਪਰੇਸ਼ਨ ਹੈ, ਤੁਸੀਂ 30 ਦਿਨਾਂ ਦੇ ਵਿੱਚ ਇਹ ਸਾਰੀਆਂ ਪਾਬੰਦੀਆਂ ਨੂੰ ਦੇਖਦੇ ਹੋਏ, ਸਾਰੀਆਂ ਸਾਵਧਾਨੀਆਂ ਨੂੰ ਵਰਤਦੇ ਹੋਏ 130 ਲੱਖ ਟਨ ਕਣਕ ਅਸੀਂ ਚੱਕਣੀ ਹੈ 30 ਦਿਨਾਂ ਦੇ ਵਿੱਚ। ਸਾਡਾ ਜਿਹੜਾ ਟਾਰਗੇਟ ਹੈ 15 ਅਪ੍ਰੈਲ ਤੋਂ ਲੈ ਕੇ 15 ਮਈ ਤੱਕ ਵੱਧ ਤੋਂ ਵੱਧ 30 ਮਈ ਤੱਕ ਸਾਰੀ ਜਿਹੜੀ ਹੈ ਦਾਣਾ ਦਾਣਾ ਸਾਂਭ ਲਈਏ। ਤੋ ਇਸ ਲਈ ਮੈਂ ਹਾਲੇ ਤੱਕ ਮੈਂ ਅਸਮਰੱਥਾਂ, ਤੁਹਾਨੂੰ ਕੁੱਲ ਗਿਣ ਦੇਸ਼ਾਂ ਦੇ ਵਿੱਚ ਵੀ ਇਹ ਬੰਦੇ 50,000 ਹੋਣਗੇ ਜਾਂ 1 ਲੱਖ ਹੋਣਗੇ, ਮੈਂ ਹਿਸਾਬ ਨਹੀਂ ਲਾਇਆ ਹਾਲੇ ਤੱਕ। ਠੀਕ ਹੈ ਸਰ। ਸਿੱਧੂ ਸਾਹਿਬ, ਇੱਕ ਹੋਰ ਸਵਾਲ ਜਿਹੜਾ ਤੁਸੀਂ ਹੈਲਥ ਡਿਪਾਰਟਮੈਂਟ ਦੀ ਤੁਸੀਂ ਗੱਲ ਵੀ ਕੀਤੀ ਹੈ, ਉਹਨਾਂ ਦੀ ਤੈਨਾਤੀ ਕਿਸ ਤਰੀਕੇ ਨਾਲ ਤੁਸੀਂ ਕਰਨ ਜਾ ਰਹੇ ਹੋ? ਮੰਡੀ ਵਾਈਜ਼ ਤੈਨਾਤੀ ਹੋਏਗੀ, ਜਿੰਨੇ ਸੈਂਟਰਸ ਬਣਾਏ ਜਾਣਗੇ ਉਹਨਾਂ ਸਾਰਿਆਂ 'ਤੇ ਤੈਨਾਤੀ ਹੋਏਗੀ, ਜਾਂ ਐਮਰਜੈਂਸੀ ਕੋਈ ਵਾਰਡ ਬਣਾਇਆ ਜਾਵੇਗਾ ਜਿਸ ਦੇ ਵਿੱਚ ਇਸ ਤਰ੍ਹਾਂ ਦੇ ਕਿਸੇ ਕੇਸ ਨੂੰ ਜੇਕਰ ਕੋਈ ਮਿਲਦਾ ਤਾਂ ਉਸਨੂੰ ਲਿਜਾਇਆ ਜਾਵੇਗਾ? ਜਿਹੜੀਆਂ ਮੰਡੀਆਂ ਵੱਡੀਆਂ ਨੇ ਜਿਵੇਂ ਖੰਨਾ ਮੰਡੀ ਹੈ, ਉਹਨਾਂ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਦੇ ਵਿੱਚ ਕੈਪਿੰਗ ਕੀਤੀ ਜਾਵੇ, ਉਹਨਾਂ ਦੇ ਵਿੱਚ ਵੀ ਡੇਲੀ ਜਿਹੜੀ ਅਰਾਈਵਲ ਹੈ ਉਹਨੂੰ ਰੋਕਿਆ ਜਾਵੇ, ਜਿਹੜੀਆਂ ਵੱਡੀਆਂ ਮੰਡੀਆਂ ਨੇ ਜਿੱਥੇ ਜਿਹਦੇ ਵਿੱਚ ਲੱਖ ਲੱਖ ਟਨ ਕਣਕ ਆਉਂਦੀ ਹੈ। ਠੀਕ, ਇਹੀਆਂ ਮੰਡੀਆਂ ਦੇ ਵਿੱਚ ਅਸੀਂ ਉਹਨਾਂ ਨੂੰ ਉਹਨਾਂ ਦਾ ਹੈਲਥ ਵਾਲਿਆਂ ਨਾਲ ਕਰਕੇ ਪੱਕੇ ਕਰਾਂਗੇ। ਦੂਜਿਆਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਮਾਸਕ, ਉਹਨਾਂ ਨੂੰ ਸੈਨੇਟਾਈਜ਼ਰ, ਉਹਨਾਂ ਨੂੰ ਸਾਰਾ ਕੁਝ ਦਿੱਤਾ ਜਾਵੇ, ਕਿਉਂਕਿ 4,000 ਜਿਹੜੇ ਪਰਚੇਸ ਸੈਂਟਰ ਨੇ ਹਰੇਕ ਦੇ ਉੱਤੇ ਇਹਨਾਂ ਸਟਾਫ ਨੂੰ ਹੈਲਥ ਡਿਪਾਰਟਮੈਂਟ ਤੋਂ ਮਿਲਣਾ ਹੀ, ਉਹਨਾਂ ਤੋਂ ਤਾਂ ਵਿਚਾਰੇ ਤੋਂ ਪਹਿਲਾਂ ਹਸਪਤਾਲ ਹੀ ਨਹੀਂ ਚੱਲ ਰਹੇ ਹਾਲੇ ਤੱਕ ਪੂਰੇ ਤਰੀਕੇ ਨਾਲ, ਉਹਦੇ ਵਿੱਚ ਵੀ ਸਟਾਫ ਦੀ ਕਮੀ ਪਾਈ ਜਾ ਰਹੀ ਹੈ। ਤੋ ਖਾਸ ਕਰਕੇ ਡਾਕਟਰਾਂ ਦੇ ਨਾਲ ਨਾਲ ਪੈਰਾਮੈਡੀਕਲ ਸਟਾਫ ਦਾ ਜਿਹੜਾ ਰੋਲ ਹੈ, ਨਰਸਿਸ ਦਾ, ਟੈਕਨੀਸ਼ੀਅਨ ਦਾ, ਉਹ ਹੋਰ ਜ਼ਿਆਦਾ ਇੰਪੋਰਟੈਂਟ ਹੈ। ਸੋ ਜਿਹੜਾ ਮੇਜਰ ਕੰਮ ਹੈ ਉਹਨਾਂ ਲੋਕਾਂ ਨੇ ਕਰਨਾ, ਇੰਨਾ ਸਟਾਫ ਨਹੀਂ ਹੈ, ਹਰ ਮੰਡੀ ਦੇ ਵਿੱਚ ਇੰਤਜ਼ਾਮ ਕਰਨਾ ਮੁਸ਼ਕਿਲ ਹੈ, ਪੋਸੀਬਲ ਨਹੀਂ ਹੋਣਾ ਸਾਡੇ ਕੋਲੋਂ। ਤੇ ਫਿਰ ਇਸ ਚੀਜ਼ ਨੂੰ ਯਕੀਨੀ ਕਿਵੇਂ ਬਣਾਇਆ ਜਾਵੇਗਾ, ਕਿਉਂਕਿ COVID-19 ਨੂੰ ਲੈ ਕੇ ਸਰਕਾਰ ਕੋਈ ਗੈਸ ਕਰਕੇ ਜਾਂ ਅੰਦਾਜ਼ਾ ਲਾ ਕੇ ਬੈਠੀ ਹੈ? ਇੱਕ ਛੋਟਾ ਬ੍ਰੇਕ ਮੈਨੂੰ ਲੈਣਾ ਪੈ ਰਿਹਾ।
कि कोई गैस सरकार ने किया, एसटीमेट सरकार ने किया कि इस तरीक तक असं कोविड 19 तो भी शायद बाहर निकल जाएंगे, तो उस वे जो है मंडिया में जी आमद जी है उसको रेगूलर कर सकते हैं। छोटे ब्रेक ले रहे हैं, सवाल से वापस आ रहे हैं। बड़ा सवाल सिर्फ एक पूछ रहे हैं कि कोरोना के नाल लड़ाई के विचाले अंत अन्नदाता किवें बचाएगी सरकार। सिद्धू साहब साडे नाल लगातार मौजूद ने। सिद्धू साहब, असी ब्रेक से जाने तो पहला गल कर रहे थे मेडिकल स्टाफ की तैनाती के बारे, तुम कह के इन्ना स्टाफ है नहीं गा, फिर इस गल्लों असी यकीनी किवें बनावांगे कि जिहड़ी महामारी पूरी दुनिया के इस वेले फैली हुई है उसका असर साडे किसानां तक ना पवे किसी भी तरीके। देखो ये जिवें मैं तुहानूं पहला कहा भी कुछ तो एमरजेंसी ड्यूटी के स्टाफ रखे ही जाएगा, पर जिहड़ी गल हैगी है भी जिहड़ी असीं इह सारा रेगूलेट कर रहे हैं काम नूं भी इन्नियां ट्रालियां ही आउणगियां इन्नियां मंडियां साढ़े को तीह फुट के उत्ते ढेरी लाइए तो आप 36,000 ट्रालियां रोज दी सामभ सकते हैं। तो मतलब इन्नी तो आप प्रोपर सोशल डिस्टेंसिंग रख के सारा आप हिसाब किताब ला के उन्होंने जो मास्क वगैरह बना के सैनिटाइजेशन करके आप इंश्योर कर सकते हैं भी इन्हों मंडियों के कोई दिक्कत नहीं आएगी। देखो इन्हों मंडी इस सीजन के दौरान एक गल जरूर आएगी कि नंबर एक जी मैं खदशा है पहली तो यह सा जो प्लैन है फूल प्रूफ इंप्लीमेंट हो रहे ये कोई निकिया मोटिया हो सकता पहले एक दो चार दिन कोई दिक्कत हो पर उन्होंने ठीक कर लेंगे। दूजी गल यह भी है कि कणक की वाढ़ी जी है क्योंकि कंबाइन असी अलाउ की है सवेरे 6 बजे तो शाम 7 बजे तक 12-13 घंटे कंबाइन चलनिया ने 12-13 घंटे कंबाइन ने 10 किले रोज के वढ़ देने 10 किले का मतलब है रोज 200 क्विंटल एक कंबाइन ने वढ़ देने 17,500 कंबाइन ने। तो जिनी कणक रोज वढ़ी जानी है उन्नी रोज मंडी विच नहीं आनी कणक जिहड़ी है लोकां नूं ऐतकी मंड किसानां नूं थोड़ी बहुती जिहड़ी है वढ़ के एक बारी अपने खेत दे विच जां अपने घर विच किते ना किते उह 2 दिन 4 दिन 10 दिन 15 दिन जिवें जिवें जिहदी समर्था है उस हिसाब नाल उहनूं रखणी पएगी और उहनूं रखण वास्ते जरूरी इस करके हो गया रखणा नहीं तां असीं ना वी रख इस गल नूं करदे क्योंकि कर्फ्यू लग्गिया होएगा क्योंकि लॉकडाउन जी बदल की संभावना मैं लगती है और अभी यह तैयारी सारी इसलिए की है कि जो लॉकडाउन चल रहा है जो लॉकडाउन खुल जाता है तो अभी इन थोड़ा होर जरा है इस काम ढल दे के ज्यादा लोगों की कणक भी जी है उस हिसाब से जिम्मे पहला मंडिया सामभ दी उस तरीके ज्यादा भी सामभ सका पर असी तैयारी अपनी इसलिए की है ये सोच के भी ये लॉकडाउन भी चलता है ये सारा कुछ चलता है पर नाल दी नाल कणक जी है सारी असी 130 लाख टन जी मंडिया चोनी है वो सारी सामनी है तो वो मोटा जहा जो काम है कोविड ना लड़न का सा यही है कि मंडिया दुगनिया कर दो अगे 20 दिन मंडिया च कणक तुम वो 20 दिन दी जाए 30 दिन तो लैके 35 दिन तक लै जाओ वो की है कि मंडिया के जी रोज की आमदन है आमद है वो पिछले साल के मुकाबले 1.3 रह जाएगी या 1.3 तो भी माड़ी घट रह जाएगी जिसे असं जे अपन सावधानियां ने जिड़िया जिन्हों कोविड न फैलने तो रोकने वास्ते जरूरी ने तो सारिया अस जो ऑब्जर्व कर सकेंगे किसान भी ऑब्जर्व कर सकेंगे लेबर भी ऑब्जर्व कर सकेगी और असी उम्मीद है भी सारे काम ठीक तरीके चला सकेंगे। सिद्धू साहब एक सवाल यह है लेबर ना जुड़िया होया लेबर वैसे साढ़े को घट है तुसी कह रहे हो कि लेबर साढ़े को पूरी हो जाएगी क्योंकि सारे नूं पता है कि लेबर है जिहड़ी ये करोना की वजह करके आस पास शिफ्ट हो चुकी है जां आपदे सूबियां नूं वापस भी जा चुकी है कई थावां ते जे नहीं गई पंजाब विच मन के चलदे आ पंजाब विच जे लेबर है की है इस वक्त सर लेबर महंगी ठीक है सर मैं तुहाडी गल नहीं चलदा इस वक्त लेबर महंगी मिलेगी सर 1925 रुपए फी क्वंटल जिहड़ा भार रखिया गया कणक का MSP जिहड़ी रखी गई है मिनीमम सपोर्ट प्राइस उस सब दे विचाले मेरा सवाल यह है कि लेबर महंगी मिलेगी तो किसान का घर किवें पूरा होगा सर। नहीं देखो फिर एक अहिजी संकट की स्थिति है हो सकता है 2 रुपये घट बजन पर कोई गल नहीं देखो लेबर नूं भी कम की लोड़ है किसान नूं कणक सांभण की लोड़ है आड़तियों नूं अपना रोल प्ले करने की लोड़ है उन्होंने अगराई भी करनी उन्होंने सारा कुछ करना उन्होंने पैसे भी किसान के खातों पाने उन्होंने अगली फसल लिए उन्होंने इनपुट का इंतजाम भी करना है तो सारिया धिर एक ही एमरजेंसी की हालत इस संकट की घड़ी सारिया धिर जीडिया ने मिलके काम करनगियां और जो माड़ा मोटा हरदिया झरदे मरदिया किसी झलना भी पैदा है वो झलनगियां क्योंकि सारे किसान साड़ी किसानों भी गल हुंदी है साड़ी आड़तियों भी गल हुंदी है किसानों तो यह कहते जी कोई नहीं कहते हिम्मत करो तो साड़ी चक लो
ਉਹਨਾਂ ਦਾ ਪਹਿਲਾ ਜਿਹੜਾ ਉਹਨਾਂ ਦਾ ਸਾਡਾ ਸਿੱਧੂ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸਾਰੇ ਤਾਲਮੇਲ ਨਾਲ ਕੰਮ ਕਰਨਗੇ, ਐਮਰਜੈਂਸੀ ਦਾ ਮਾਹੌਲ ਹੈਗਾ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਹੋਣਾ ਵੀ ਇੱਦਾਂ ਚਾਹੀਦਾ, ਸਾਰਿਆਂ ਨੂੰ ਇੱਕ ਦੂਜੇ ਦਾ ਹੱਥ ਫੜਨਾ ਚਾਹੀਦਾ, ਕੰਮ ਆਉਣਾ ਚਾਹੀਦਾ ਇੱਕ ਦੂਜੇ ਦਾ। ਮੇਰਾ ਸਵਾਲ ਹੈਗਾ, ਕਈ ਥਾਵਾਂ 'ਤੇ ਖਦਸ਼ੇ ਜਿਤਾਏ ਜਾ ਰਹੇ ਆ ਜਿਹਨਾਂ ਕਿਸਾਨਾਂ ਕੋਲ ਆਪਣੀ ਫਸਲ ਸਾਂਭਣ ਦੇ ਲਈ ਥਾਂ ਨਹੀਂ ਹੈ, ਕਿ ਆੜ੍ਹਤੀ ਉਹਨਾਂ ਦੀ ਫਸਲ ਚੱਕ ਲੈਣਗੇ, ਉਸ ਤੋਂ ਬਾਅਦ ਉਹਨਾਂ ਕਿਸਾਨਾਂ ਨੂੰ ਉਨੀ ਰਕਮ ਨਹੀਂ ਦਿੱਤੀ ਜਾਊਗੀ, ਉਹ ਕਾਲਾ ਬਾਜ਼ਾਰੀ ਤਾਂ ਕਿਤੇ ਨਹੀਂ ਹੋ ਜਾਵੇਗੀ ਸਰ? ਇਹ ਕਈ ਥਾਂ ਤੋਂ ਸਵਾਲ ਆਏ, ਮੈਂ ਤਾਂ ਲੈ ਰਿਹਾ। ਸਾਡੀਆਂ ਮੰਡੀਆਂ ਦੇ ਵਿੱਚ ਜਿਹੜੀ ਪ੍ਰਾਈਵੇਟ ਪਰਚੇਜ ਹੈ 2 ਲੱਖ ਮੀਟਰ ਟਨ ਦੀ ਪਿਛਲੇ ਸਾਲ ਹੋਈ ਸੀ, ਉਨੀ ਚ ਤਾਂ ਹੁਣ ਵੀ ਮਿਲਾਂ ਮੁਲਾਂ ਵਾਲੇ ਕਰ ਲੈਣਗੇ। ਆੜ੍ਹਤੀਆ ਜਿਹੜਾ ਲਊਗਾ ਉਹ ਲੈ ਕੇ ਰੱਖੂਗਾ ਕਿੱਥੇ, ਉਹਨੂੰ ਸਟੋਰ ਕਰੇਗਾ, ਉਹਦਾ ਸਾਰਾ ਕੁਛ ਕਰੇਗਾ। ਹੋ ਸਕਦਾ ਥੋੜੀ ਬਹੁਤੀ ਹੋ ਵੀ ਜਾਵੇ, ਕਾਲੀਆਂ ਭੇਡਾਂ ਹਰ ਖੇਤ ਹਰ ਖੇਤਰ ਚ ਹੁੰਦੀਆਂ ਨੇ, ਪਰ ਫਿਰ ਵੀ ਮੈਨੂੰ ਲੱਗਦਾ ਵੀ ਇਹਦੀ ਇਸ ਸੰਕਟ ਦੀ ਘੜੀ ਦੇ ਵਿੱਚ ਇਸ ਤਰ੍ਹਾਂ ਵੀ ਨਹੀਂ ਹੋਏਗਾ। ਤੇ ਜੇ ਸਾਨੂੰ ਪਤਾ ਲੱਗੂਗਾ, ਅਸੀਂ ਆੜ੍ਹਤੀਆਂ ਨੂੰ ਇਹ ਵੀ ਕਿਹਾ ਵੀ ਅਸੀਂ ਸਖ਼ਤੀ ਨਾਲ ਨਜਿੱਠਾਂਗੇ ਇਸ ਗੱਲ ਨੂੰ, ਕਿਉਂਕਿ ਅਸੀਂ ਆੜ੍ਹਤੀਆਂ ਨੂੰ ਮੁੜ ਕੇ 2.5% ਉਹਨੂੰ ਪੈਸੇ ਵੀ ਰਿਲੀਜ਼ ਕਰਨੇ ਨੇ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਜਿਹੜੇ ਪੈਸੇ ਜਿਹੜੇ ਆੜ੍ਹਤੀ ਨੇ ਸਾਨੂੰ ਹਿਸਾਬ ਰਹਿ ਤਾਂ ਪੈਸੇ ਡਾਇਰੈਕਟ ਕਿਸਾਨ ਦੇ ਖਾਤੇ 'ਚ ਪਾਉਣੇ ਨੇ, ਜਿਹਦੇ ਨਾ ਪਏ ਅਸੀਂ ਉਹਦੇ ਨਾਲ ਵੀ ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ। ਸਰ, ਆਨਲਾਈਨ ਅਦਾਇਗੀ ਤੁਹਾਨੂੰ ਲੱਗਦਾ ਕਿ ਉਸ ਸੱਜੇ ਤਰੀਕੇ ਨਾਲ ਹੋ ਜਾਊਗੀ ਜਿਸ ਤਰੀਕੇ ਨਾਲ ਸਰਕਾਰ ਨੇ ਸੋਚਿਆ? ਪਹਿਲਾਂ ਤੁਸੀਂ ਆੜ੍ਹਤੀਆਂ ਨੂੰ ਪੈਸੇ ਦਿਓਗੇ, ਆੜ੍ਹਤੀ ਅੱਗੇ ਕਿਸਾਨ ਨੂੰ ਪੈਸੇ ਦੇਣਗੇ, ਸਾਰਾ ਕੁਛ ਆਨਲਾਈਨ ਹੋਣਾ, ਇਹੀ ਤੁਸੀਂ ਕਹਿ ਰਹੇ ਹੋ ਨਾ ਸਰ? ਜਦੋਂ ਕਰਜ਼ ਮਾਫੀ ਵਾਲੀ ਯੋਜਨਾ ਸਰਕਾਰ ਨੇ ਸ਼ੁਰੂ ਕੀਤੀ ਸੀ, ਉਦੋਂ ਆਨਲਾਈਨ ਦੇ ਵਿਚਾਲੇ ਕੀ ਖਾਮੀਆਂ ਸਾਹਮਣੇ ਆਈਆਂ ਸੀ? ਸਿੱਧੂ ਸਾਹਿਬ, ਤੁਸੀਂ ਬਿਹਤਰ ਜਾਣਦੇ ਹੋ ਮੇਰੇ ਨਾਲੋਂ। ਨਹੀਂ, ਜਿਹੜੀ ਜਿਹੜੀ ਦੇਖੋ ਉਹਦੇ ਵਿੱਚ ਤੇ ਇਸ ਦੇ ਵਿੱਚ ਇੱਕ ਫਰਕ ਹੈ। ਉਹਦੇ ਵਿੱਚ ਅਸੀਂ ਹਰ ਵੇਰੀਫਾਈ ਕਰਨਾ ਸੀ ਇਹ ਕਿਸਾਨ 2 ਕਿੱਲਿਆਂ ਤੋਂ ਘੱਟ ਵਾਲਾ ਹੈ, ਇਹਦਾ ਕਰਜ਼ਾ ਜਿਹੜਾ 2 ਲੱਖ ਤੋਂ ਘੱਟ ਹੈ, ਇਹਦਾ ਫਲਾਣਾ, ਉਹਦੇ ਚ ਕਈ ਇਫਸ ਐਂਡ ਬਟਸ ਲੱਗੇ ਹੋਏ ਸੀ, ਇਨਕਮ ਟੈਕਸ ਤਾਂ ਨਹੀਂ ਦਿੰਦਾ, ਇਹ ਫਲਾਣਾ ਤਾਂ ਨਹੀਂ ਕਰਦਾ। ਇਹਦੇ ਵਿੱਚ ਤਾਂ ਇਹ ਹੋਏਗਾ ਵੀ ਉਹਦੀ ਕਿੰਨੀ ਕਣਕ ਮੰਡੀ ਚ ਆਈ ਹੈ, ਜੇ ਉਹਦੇ ਜੇ ਫਾਰਮ ਦੇ ਵਿੱਚ ਉਹਦਾ ਅਕਾਊਂਟ ਨੰਬਰ ਤੇ ਉਹਦਾ ਆਧਾਰ ਨੰਬਰ ਲਿਖਿਆ ਹੋਇਆ ਹੈ, ਉਹ ਖਾਤੇ ਦੇ ਵਿੱਚ ਟ੍ਰਾਂਸਫਰ ਕਰਨੀ ਹੈ, ਉਹ ਅਸੀਂ ਉਹਨੂੰ ਪ੍ਰੋਪਰਲੀ ਰੋਜ਼ ਦੀ ਰੋਜ਼ ਚੈੱਕ ਕਰ ਸਕਦੇ ਹਾਂ ਵੀ ਆੜ੍ਹਤੀ ਦੇ ਖਾਤੇ ਦੇ ਵਿੱਚ ਕਿੰਨੇ ਪੈਸੇ ਪਏ ਨੇ। ਸਾਰੇ ਸਿਸਟਮ ਦੇ ਵਿਚਾਲੇ ਜਿਹੜਾ ਸਭ ਤੋਂ ਵੱਧ ਖਦਸ਼ੇ ਪ੍ਰਗਟਾਉਂਦਾ ਉਹ ਛੋਟਾ ਕਿਸਾਨ ਹੈ, ਛੋਟੀ ਜੋਤ ਵਾਲਾ ਕਿਸਾਨ ਹੈ। ਉਸਨੂੰ ਕਿਸੇ ਤੁਸੀਂ ਕਿਤੇ ਤੁਸੀਂ ਆਈਡੈਂਟੀਫਾਈ ਕੀਤਾ ਕਿ ਉਸਨੂੰ ਇਨਸ਼ੋਰ ਕੀਤਾ ਜਾ ਸਕੇ ਆ ਸਾਰਾ ਕੰਮ, ਉਹ ਕੰਮ ਵੀ ਆੜ੍ਹਤੀ ਦੇ ਥਰੂ ਹੋਏਗਾ? ਨਹੀਂ ਹੋਏਗਾ, ਉਹ ਆੜ੍ਹਤੀ ਦੇ ਥਰੂ, ਪਰ ਅਸੀਂ ਗਵਰਨਮੈਂਟ ਦਾ ਰੋਲ ਕੀ ਲੈ ਰਹੇ ਹਾਂ ਵੀ ਤੇਰੇ ਕੋਲ ਜਿਹੜੇ 50 ਬੰਦੇ ਆੜ੍ਹਤ ਚ ਆਉਂਦੇ ਨੇ, ਉਹਨਾਂ ਚੋਂ ਕਿੰਨੇ 2 ਕਿੱਲੇ ਵਾਲੇ ਨੇ, ਕਿੰਨੇ 5 ਵਾਲੇ ਨੇ, ਕਿੰਨੇ 10 ਵਾਲੇ ਨੇ, ਤੇ ਕਿੰਨੇ 10 ਤੋਂ ਵੱਧ ਵਾਲੇ ਨੇ ਜਿਹੜੇ ਪਾਸ ਇਸ਼ੂ ਕਰ ਰਹੇ। ਇਸ ਚੀਜ਼ ਦਾ ਧਿਆਨ ਰੱਖਿਆ ਜਾਏਗਾ, ਕਿਉਂਕਿ ਛੋਟੇ ਕਿਸਾਨਾਂ ਦੀ ਸਾਨੂੰ ਪਤਾ ਵੀ ਉਹਨਾਂ ਕੋਲ ਜਿਹੜੀ ਉਪਜ ਹੈ ਉਹ ਘਰੇ ਰੱਖਣ ਜੋਗੀ ਜਗ੍ਹਾ ਕਈ ਵਾਰੀ ਨਹੀਂ ਹੁੰਦੀ। ਇਸ ਲਈ ਸਾਡੀ ਕੋਸ਼ਿਸ਼ ਇਹ ਹੋਈ ਉਹਨਾਂ ਦੀ ਜਿਹੜੀ ਹੈ ਉਹ ਪਹਿਲੇ ਆਧਾਰ ਤੇ ਵੰਡੀ ਜਾਵੇ, ਦੂਜਿਆਂ ਦੀ ਥੋੜ੍ਹੀ ਜਿਹੀ ਲੇਟ ਆ ਜਾਏ। ਦੂਜਿਆਂ ਨੂੰ ਅਸੀਂ ਕੋਸ਼ਿਸ਼ ਇਹ ਵੀ ਕਰ ਰਹੇ ਹਾਂ ਜਿਹੜੀਆਂ ਪੁਰਾਣੀਆਂ ਤਰਪਾਲਾਂ ਨੇ ਸਾਡੇ ਕੋਲ ਪਈਆਂ ਵੀ, ਉਹਨੂੰ ਉਹ ਵੀ ਕਿਸਾਨਾਂ ਨੂੰ ਜੇ ਅਸੀਂ ਆਪਣੇ ਕੋਲ ਮੁਹੱਈਆ ਕਰਾ ਲਈਏ, ਸਾਰੀਆਂ ਏਜੰਸੀਆਂ ਤੋਂ ਅਸੀਂ ਲਿਸਟ ਮੰਗੀਆਂ ਵੀ ਸਾਡੇ ਕੋਲ ਪੁਰਾਣੀਆਂ ਤਰਪਾਲਾਂ ਕਿੰਨੀਆਂ ਕਿੰਨੀਆਂ ਕੁ ਪਈਆਂ ਨੇ, ਉਹਦੇ ਏਰੀਏ ਦੇ ਹਿਸਾਬ ਨਾਲ ਜਿਹੜੇ ਵੱਡੇ ਕਿਸਾਨ ਨੇ ਉਹਨਾਂ ਨੂੰ ਹੋ ਸਕਦਾ ਅਸੀਂ ਤਰਪਾਲ ਵਗੈਰਾ ਵੀ ਸਪਲਾਈ ਕਰ ਦਈਏ ਵੀ ਤਾਂ ਕਿ ਉਹ ਆਪਣੀ ਫਸਲ ਹੈ ਜਿਹੜੀ ਉਹਨੂੰ 2-4 ਦਿਨ 10 ਦਿਨ ਜਿੰਨੇ ਦਿਨ ਉਹਨਾਂ ਦੇ ਉੱਪਰ ਨਹੀਂ ਮਿਲਦਾ ਉਨੇ ਦਿਨ ਲਈ ਉਹਨੂੰ ਸੰਭਾਲ ਸਕਣ। ਠੀਕ, ਇੱਕ ਕਾਲਰ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲ ਵੀ ਕਰ ਲੈਂਦੇ, ਨਾਲ ਸਵਾਲ ਲੈ ਲੈਂਦੇ ਉਹਨਾਂ ਦਾ। ਹੈਲੋ ਹੈਲੋ ਹੈਲੋ, ਸਤਿ ਸ੍ਰੀ ਅਕਾਲ ਜੀ ਸਰ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ੍ਰੀ ਅਕਾਲ ਜੀ, ਮੈਂ ਪ੍ਰਗਟ ਸਿੰਘ ਬਲ ਬੋਲਦਾ ਹਾਂ, ਕੈਲੀਫੋਰਨੀਆ USA ਤੋਂ। ਜੀ ਬਲ ਸਾਹਿਬ, ਕੀ ਪੁੱਛਣਾ ਚਾਹੋਗੇ? ਡਾਕਟਰ ਬਲਵਿੰਦਰ ਸਿੰਘ ਸਿੱਧੂ ਸਾਡੇ ਨਾਲ ਨੇ, ਕਮਿਸ਼ਨਰ ਨੇ ਐਗਰੀਕਲਚਰ ਪੰਜਾਬ। ਉਹ ਇੱਦਾਂ ਜੀ, 3 ਚੀਜ਼ਾਂ ਤੁਹਾਨੂੰ ਲਿਖੀਆਂ, ਕਰੋਨਾ ਕਰਫਿਊ ਕਿਸਾਨ ਤੇ ਇਹਨਾਂ ਤਿੰਨਾਂ ਦਾ ਜੋੜ ਬਰਾਬਰ ਕਰ ਲਓ ਕਿਸਮਤ। ਹਮੇਸ਼ਾ ਕਿਸਮਤ ਜੱਟ ਤਾਣ ਕੇ ਖਲੋਂਦਾ ਇਹਨਾਂ ਤੇ। ਚੰਡੀਗੜ੍ਹ ਸਰਕਾਰ ਦੀ ਬੋਲੀ ਬੋਲਣੀ ਹੈ, ਜਿਹੜੀ ਗਰਾਊਂਡ ਲੈਵਲ ਤੇ ਪੋਜੀਸ਼ਨ ਹੈ ਨਾ ਜੱਟਾਂ ਦੀ, ਉਹ ਬਹੁਤ ਮੁਸ਼ਕਿਲ ਹੈ। ਮੈਂ ਵੀ ਕਿਸਾਨ ਰਿਹਾ, ਸ੍ਰੀ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਰਿਹਾ, ਡੇਅਰੀ ਫਾਰਮ ਕੀਤਾ, ਸਬਜ਼ੀਆਂ ਕੀਤੀਆਂ, ਖੇਤੀਬਾੜੀ ਕੀਤੀ, ਆਪਣਾ ਸਫੈਦਾ ਲਾਇਆ। ਡਰ ਕਿਸ ਚੀਜ਼ ਦਾ ਹੈ ਬਲ ਸਾਹਿਬ, ਡਰ ਕਿਸ ਚੀਜ਼ ਦਾ ਹੈ ਕਿ ਇੰਪਲੀਮੈਂਟ ਨਹੀਂ ਹੋਏਗਾ? ਮੈਂ ਤੁਹਾਨੂੰ ਜਿਹੜੀ ਪੂਰੀ ਗੱਲ ਦੱਸਤੀ ਵੀ ਸਾਰੇ ਤਜਰਬੇ ਕੀਤੇ ਆ, ਤੇ ਉਹ ਵੀ ਉਦੋਂ ਇੱਕ ਮਿਹਨਤ ਸਾਹਿਬ ਕਿੱਥੇ ਹੁੰਦੇ ਆ ਜਦੋਂ ਜਦੋਂ ਵੇਖੋ, ਜੇ ਇਮਾਨਦਾਰੀ ਨਾਲ ਸਰਕਾਰ ਨੇ ਕਿਸਾਨਾਂ ਨੂੰ ਬਚਾਉਣਾ ਹੁੰਦਾ ਤੇ ਸਾਰੀ ਦੁਨੀਆਂ ਦੇ ਕਮਿਸ਼ਨ ਆਪਣੇ ਉੱਥੇ ਬਹਿੰਦੇ, ਤਨਖਾਹਾਂ ਪੈਨਸ਼ਨਾਂ ਵਧਾ ਲੈਂਦੇ ਤੇ ਕਿਸਾਨਾਂ ਬਾਰੇ ਕਮਿਸ਼ਨ ਹੀ
ਤੁਰੇ ਜਾਂਦੇ ਆ, ਤਜਰਬੇ ਹੀ ਤੁਰੇ ਜਾਂਦੇ ਆ। ਦੇਖੋ ਕਿੰਨਾ ਕਰਜ਼ਾ ਕਿਸਾਨਾਂ ਦੇ, ਕਿੰਨਾ ਆਤਮ ਹੱਤਿਆ ਵੀ ਹੋ ਗਈਆਂ, ਤੇ ਇਹ ਇਹਨਾਂ ਦੇ ਬਿਆਨ ਹੀ ਰਹੀ ਜਾਣਗੇ, ਉਹਨਾਂ ਨੂੰ ਪੁੱਛੋ ਜਿੰਨਾਂ ਦੇ ਮਰ ਜਾਂਦੇ ਜੀ। ਹੁਣ ਲੇਬਰ ਕਿੱਥੋਂ ਆਉਣੀ ਹੈ, ਇਹ ਆਖੀ ਤੇ ਜਾਂਦੇ ਪ੍ਰਬੰਧ ਹੋਜੂਗਾ ਠੀਕ, ਜਦੋਂ ਆਮ ਮਾਹੌਲ ਵਧੀਆ ਹੁੰਦਾ ਉਦੋਂ ਦੀ ਪੂਰੀ ਲੇਬਰ ਆਉਂਦੀ, ਹੁਣ ਕਿੱਥੋਂ ਆਜੂਗੀ ਜੀ, ਕਾਸਟ ਤੇ ਹੁਣ ਰਹੀ। ਠੀਕ ਸਿੱਧੂ ਸਾਹਿਬ, ਸਿੱਧੂ ਸਾਹਿਬ ਤੁਸੀਂ ਵੈਸੇ ਇਹਨਾਂ ਦੀ ਪੂਰੀ ਗੱਲ ਸੁਣ ਲਈ ਹੈ ਪ੍ਰਗਟ ਸਿੰਘ ਹਰਾਂ ਦੀ, ਇਹਨਾਂ ਦਾ ਮੂਲ ਸਵਾਲ ਇਹ ਹੈ ਕਿ ਖੇਤੀ ਨਾਲ ਸੰਬੰਧਿਤ ਸਾਰੇ ਕੰਮ ਅਤੇ ਖੇਤੀ ਸਹਾਇਕ ਧੰਦੇ ਉਹ ਇਹਨਾਂ ਨੇ ਸਾਰੇ ਨਿੱਜੀ ਤਜਰਬੇ ਦੇ ਵਿੱਚੋਂ ਕਰਕੇ ਦੇਖ ਲਿਆ, ਉਸ ਦੇ ਬਾਵਜੂਦ ਕਿਸਾਨ ਦੀ ਮੰਦੀ ਹਾਲਤ ਹੈ, ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਸਰ ਉਹਦਾ ਜਵਾਬ ਇਹ ਭਾਲਦੇ ਪਏ ਆ ਪ੍ਰਗਟ ਸਿੰਘ ਜੀ, ਇਹਨਾਂ ਨੂੰ ਜਵਾਬ ਕੀ ਦਿਓਗੇ ਤੁਸੀਂ? ਨਹੀਂ, ਇਹਨਾਂ ਦਾ ਸਵਾਲ ਤਾਂ ਬਿਲਕੁਲ ਠੀਕ ਹੈ, ਪਰ ਉਹਦੇ ਉਹਦੇ ਉਹਦਾ ਕਾਰਨ ਕੋਈ ਮੰਡੀਕਰਨ ਨਾਲ ਪ੍ਰੋਕਿਓਰਮੈਂਟ ਨਾਲ ਸੰਬੰਧਿਤ ਸਵਾਲ ਨਹੀਂ ਹੈ, ਇਹ ਸਵਾਲ ਹੈ ਖੇਤੀ ਦੇ ਸੰਕਟ ਦਾ। ਖੇਤੀ ਭਾਵੇਂ ਤੁਸੀਂ ਕੈਲੀਫੋਰਨੀਆ 'ਚ ਕਰ ਰਹੇ ਨੇ ਪ੍ਰਗਟ ਸਿੰਘ ਜੀ, ਭਾਵੇਂ ਇੱਥੇ ਮੈਂ ਪੰਜਾਬ 'ਚ ਅਸੀਂ ਕਰ ਰਹੇ ਹਾਂ, ਖੇਤੀ ਹਰ ਥਾਂ ਦੇ ਉੱਤੇ ਸੰਕਟ 'ਚ ਹੈ। ਖੇਤੀ ਦਾ ਜਿਹੜਾ ਬੇਸਿਕ ਕਾਰਨ ਜਿਹੜਾ ਸਾਡਾ ਪੰਜਾਬ ਦਾ, ਜੇ ਮੈਂ ਸਮਝਦਾ ਪਹਿਲਾ ਕਾਰਨ ਸਾਡਾ ਇਹ ਹੈ ਕਿ ਖੇਤੀ ਦੇ ਜਿਹੜਾ ਬੇਸਿਕ ਪ੍ਰੋਡਕਟਿਵ ਰਿਸੋਰਸ ਹੈ ਉਹ ਹੈ ਲੈਂਡ, ਜ਼ਮੀਨ। ਜਿਵੇਂ ਹਰ ਪੀੜ੍ਹੀ ਦੇ ਵਿੱਚ ਜ਼ਮੀਨ ਜਿਹੜੀ ਹੈ ਉਹ ਵੱਡੀ ਜਾਂਦੀ ਹੈ। ਹੁਣ ਮੈਂ ਤੁਹਾਨੂੰ ਆਪ ਜੀ ਦੱਸਦਾ, ਮੇਰੇ ਗ੍ਰੈਂਡ ਫਾਦਰ ਸਾਹਿਬ ਕੋਲ, ਮੇਰੇ ਦਾਦਾ ਜੀ ਕੋਲ 40 ਕਿੱਲੇ ਜ਼ਮੀਨ ਸੀ, ਸਾਡੇ ਪਿਤਾ ਜੀ ਹੋਣੀ 4 ਭਾਈ ਸੀ, 10-10 ਕਿੱਲੇ ਰਹਿ ਗਏ, ਅਸੀਂ 2 ਭਰਾ ਸਾਡੇ ਕੋਲ 5-5 ਰਹਿ ਗਏ। ਤੇ ਚਲੋ ਅਸੀਂ, ਮੈਂ ਨੌਕਰੀ ਕਰਦਾ, ਮੇਰਾ ਭਰਾ ਵੀ ਨੌਕਰੀ ਕਰਦਾ, ਅਸੀਂ ਮੁੜ ਕੇ ਫਿਰ ਉਹ 10-10 ਕਰ ਲਏ। ਪਰ ਜਿਹੜੇ ਪਿੰਡ ਬੈਠੇ ਨੇ ਜਿਹੜੇ ਜ਼ਮੀਨ ਤੇ ਨਿਰਭਰ ਕਰਦੇ ਨੇ, ਉਹਨਾਂ ਤੋਂ 5-6 ਨਹੀਂ ਹੋਏ ਸਾਰੀ ਉਮਰ ਦੇ ਵਿੱਚ। ਹੁਣ ਜਦੋਂ ਤੁਹਾਡੇ ਕੋਲ ਜ਼ਮੀਨ ਦਾ ਸਾਈਜ਼ ਘਟੀ ਜਾਂਦਾ ਹੈ, ਤਾਂ ਉਹਦੇ ਉਹਦੇ ਨਾਲ ਤੁਹਾਡੀ ਜਿਹੜੀ ਹੈਗੀ ਹੈ ਆਮਦਨ ਤਾਂ ਘਟਣੀ ਘਟਣੀ ਹੈ। ਬੇਸਿਕ ਰੀਜ਼ਨ ਜਿਹੜਾ ਹੈ ਸਾਡਾ, ਬੇਸਿਕ ਪ੍ਰੋਡਕਟਿਵ ਜਿਹੜੀ ਹੈ ਉਹ ਇਹਦੇ ਕਰਕੇ ਹੈ। ਸਰ ਵਜ੍ਹਾ ਦੱਸ ਸਕਦੇ ਹੋ ਜ਼ਮੀਨ ਦਾ ਸਾਈਜ਼ ਕਿਉਂ ਘਟਿਆ? ਸਰ ਵਜ੍ਹਾ ਦੱਸ ਦਿਓ ਮੋਟੀ ਜੀ, ਜ਼ਮੀਨ ਦਾ ਸਾਈਜ਼ ਕਿਉਂ ਘਟਿਆ? ਜ਼ਮੀਨ ਦਾ ਸਾਈਜ਼ ਇਸ ਕਰਕੇ ਘਟਿਆ, ਨਹੀਂ ਪਰਿਵਾਰ ਵੰਡੀ ਜਾਂਦੇ ਨੇ, ਹਰ ਪਰਿਵਾਰ ਦੇ ਹਰ ਅਗਲੀ ਪੀੜ੍ਹੀ ਦੇ ਜ਼ਮੀਨ ਅੱਧੀ ਹੋ ਜਾਂਦੀ ਹੈ, ਇਸ ਕਰਕੇ ਖੇਤ ਦਾ ਸਾਈਜ਼ ਘਟ ਰਿਹਾ ਨਾ। ਚਲੋ, ਸਰਕਾਰੀ ਸਿਸਟਮ, ਸਰਕਾਰੀ ਸਿਸਟਮ, ਸਰਕਾਰੀ ਸਿਸਟਮ ਦਾ, ਸਰਕਾਰੀ ਨੀਤੀਆਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ? ਇਹਦੇ ਵਿੱਚ ਸਰਕਾਰੀ ਨੀਤੀਆਂ ਦਾ ਰੋਲ ਘੱਟ ਹੈ, ਪਰ ਜਦੋਂ ਤੁਹਾਡੇ ਕੋਲ ਜ਼ਮੀਨ ਹੀ ਅੱਧੀ ਹੋਗੀ, ਤੁਹਾਡੀ ਆਮਦਨ ਤਾਂ ਵੈਸੀ ਅੱਧੀ ਹੋਗੀ ਪਰਿਵਾਰ ਦੀ। ਚਲੋ ਠੀਕ ਹੈ ਸਰ, ਇੱਕ ਹੋਰ ਛੋਟਾ ਜਿਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਸਵਾਲ ਬਹੁਤ ਸਾਰੇ ਆ ਸਰਕਾਰ ਦੇ ਅੱਗੇ, ਸਵਾਲ ਹੁਣੇ ਵੀ ਲਾਸਟ ਵੀ ਚਾਹੀਦੇ ਹੈ, ਪਰ ਇਹ ਜਿਹੜਾ ਮੌਕਾ ਹੈਗਾ, ਇਹ ਮੌਕਾ ਹੈਗਾ, ਇਸ ਵਕਤ ਬਹੁਤ ਵੱਡਾ ਓਪਰੇਸ਼ਨ ਹੈ ਇਹ ਕਣਕ ਨੂੰ ਸਾਂਭਣਾ, 6 ਮਹੀਨੇ ਦੀ, 5 ਮਹੀਨੇ ਦੀ ਕਿਸਾਨਾਂ ਦੀ ਉਸ ਮਿਹਨਤ ਨੂੰ ਉਸਦਾ ਮੁੱਲ ਦੇਣਾ ਬਹੁਤ ਵੱਡਾ ਸਵਾਲ ਹੈ ਸਰਕਾਰ ਦੇ ਅੱਗੇ, ਸਰਕਾਰ ਨੂੰ ਇਹਨਾਂ ਸਵਾਲਾਂ ਨੂੰ ਨਜਿੱਠਣਾ ਪਵੇਗਾ। ਪਰ ਇੱਕ ਸਵਾਲ ਹੋਰ ਵੀ ਹੈ ਸਰਕਾਰ ਦੇ ਅੱਗੇ, ਵਿਸਾਖੀ ਤੋਂ ਪਹਿਲਾਂ ਫਸਲ ਵਿਸ ਚੁੱਕੀ ਹੈ, ਕਈ ਥਾਵਾਂ 'ਤੇ ਗੜੇਮਾਰੀ ਹੋਈ ਹੈ। ਜਦੋਂ ਇਹ ਸ਼ਬਦ ਮੈਂ ਬੋਲਦਾ ਫਸਲ ਵਿਛੀ ਹੈ, ਤਾਂ ਮੇਰੀ ਜ਼ਬਾਨ ਵੀ ਸੁਥਰਾਉਣ ਲੱਗ ਪੈਂਦੀ ਹੈ, ਕਿਉਂਕਿ ਉਸ ਕਿਸਾਨ ਦਾ ਦਰਦ ਹੈ ਸਰਕਾਰ ਤੱਕ ਨਹੀਂ ਪਹੁੰਚਦਾ, ਅਤੇ ਹੁਣ ਜਿਹੜੇ ਹਾਲਾਤ ਹੈ ਕੀ ਹੈ ਉਸ ਦੇ ਵਿਚਾਲੇ, ਜਦੋਂ ਕਿਸਾਨਾਂ ਦੀ ਫਸਲ ਵਿਛਦੀ ਹੈ ਤਾਂ ਉਸਦੀ ਗਰਦੌਰੀ ਕਦੋਂ ਹੋਊਗੀ ਅਤੇ ਉਹਦਾ ਮੁਆਵਜ਼ਾ ਕਦੋਂ ਮਿਲੇਗਾ? ਸਰਕਾਰ ਅੱਗੇ ਇਹ ਸਵਾਲ ਵੀ ਹੋਣੇ ਚਾਹੀਦੇ ਹੈ। ਬ੍ਰੇਕ ਤੋਂ ਵਾਪਸ ਆ ਕੇ ਪੁੱਛਾਂਗੇ ਜ਼ਰੂਰ। ਸਾਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਕੋਰੋਨਾ ਨਾਲ ਲੜਾਈ ਵਿਚਾਲੇ ਅੰਤ ਤੇ ਅੰਨਦਾਤਾ ਨੂੰ ਕਿਵੇਂ ਬਚਾਏਗੀ ਸਰਕਾਰ? ਸਿੱਧੂ ਸਾਹਿਬ, ਮੈਂ ਇੱਕ ਸਵਾਲ ਛੱਡ ਕੇ ਗਿਆ ਸੀ ਬ੍ਰੇਕ ਤੋਂ ਪਹਿਲਾਂ, ਸਵਾਲ ਇਹ ਸੀਗਾ ਕਿ ਵਿਸਾਖੀ ਤੋਂ ਪਹਿਲਾਂ ਕਈ ਥਾਈਂ ਗੜੇਮਾਰੀ ਹੋਈ ਹੈ, ਗੜੇਮਾਰੀ ਦੇ ਵਿਚਾਲੇ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉਸ ਪਾਸੇ ਵੱਲ ਸਰਕਾਰ ਦਾ ਕੀ ਧਿਆਨ ਹੈ? ਮੁਆਵਜ਼ਾ ਮਿਲੇਗਾ ਕਿਸਾਨਾਂ ਨੂੰ ਜਾਂ ਨਹੀਂ? ਦੇਖੋ, ਮੈਂ ਇਹਦਾ ਵੀ ਜਵਾਬ ਦਿੰਦਾ, ਪਰ ਪਹਿਲਾਂ ਮੈਂ ਪਹਿਲਾਂ ਜਿਹੜਾ ਪ੍ਰਗਟ ਸਿੰਘ ਹੋਣ ਵਾਲਾ ਸਵਾਲ ਸੀ ਨਾ, ਉਹਨੂੰ ਪੂਰਾ ਕਰਦੇ ਹਾਂ ਵੀ ਦੇਖੋ, ਇੱਕ ਤਾਂ ਜ਼ਮੀਨ ਦਾ ਸਾਈਜ਼ ਘੱਟ ਗਿਆ, ਦੂਜਾ ਖੇਤੀ ਜਿਹੜੀ ਹੈ ਦਿਨੋ ਦਿਨ ਮਾਰਕੀਟ ਸਪਲਾਈ ਦੇ ਇਨਪੁਟ ਦੇ ਉੱਤੇ ਨਿਰਭਰ ਕਰ ਗਈ, ਜਿਹੜੀਆਂ ਇਨਪੁਟ ਦੀਆਂ ਕੀਮਤਾਂ ਨੇ ਉਹ ਆਊਟਪੁੱਟ ਦੀਆਂ ਕੀਮਤਾਂ ਨਾਲ, ਫਸਲਾਂ ਦੇ ਜਿਹੜੇ ਭਾਅ ਨੇ ਉਹ ਕੀਮਤਾਂ ਦੇ ਮੁਕਾਬਲੇ ਲਾਹੇਵੰਦ ਉਨੇ ਨਹੀਂ ਵਧੇ, ਇਸ ਕਰਕੇ ਵੀ ਜਿਹੜਾ ਹੈ ਅਸਰ ਪਿਆ। ਤੀਸਰਾ, ਲੇਬਰ ਨਾਲ ਵੀ ਜੁੜਿਆ ਹੋਇਆ ਸਰ, ਇਹ ਸਵਾਲ ਲੇਬਰ ਨਾਲ ਵੀ ਜੁੜਿਆ ਹੋਇਆ, ਖਾਦਾਂ ਨਾਲ ਵੀ ਜੁੜਿਆ ਹੋਇਆ, ਉਸ ਸਵਾਲ ਉਸੇ ਸਵਾਲ ਨੂੰ ਤਾਂ ਐਡਰੈਸ ਕਰਨ ਦੀ ਕੋਸ਼ਿਸ਼ ਵਿੱਚ ਸੀ ਸਰ ਅਸੀਂ ਪਹਿਲਾਂ ਵੀ। ਹਾਂਜੀ ਹਾਂ, ਮਤਲਬ ਇਹੀ ਇਹੀ ਇਸੇ ਕਰਕੇ ਮੈਂ ਕਹਿ ਰਿਹਾ ਵੀ ਇਹਦੇ ਵਿੱਚ ਨੀਤੀਆਂ ਦਾ ਵੀ ਰੋਲ ਹੈ, ਪਰ ਉਹ ਨੀਤੀਆਂ ਜਿਹੜੀਆਂ ਨੇ ਕਈ ਵਾਰੀ ਉਹ ਸਟੇਟ ਤੋਂ ਵੀ ਦੀ ਬਜਾਏ ਵੀ ਨੈਸ਼ਨਲ ਲੈਵਲ ਦੀਆਂ ਨੀਤੀਆਂ ਜਿਹੜੀਆਂ ਉਹਨਾਂ ਦਾ ਜ਼ਿਆਦਾ ਰੋਲ ਹੈ, ਉਹਦੇ ਕਰਕੇ ਵੀ ਖੇਤੀ ਹੈ ਜਿਹੜੀ ਘਾਟੇ ਵਾਲਾ ਸੌਦਾ ਹੌਲੀ ਹੌਲੀ ਬਣ ਗਈ ਹੈ। ਕਿਸਾਨ ਜਿਹੜਾ ਹੈ ਉਹ ਅਨਓਰਗੇਨਾਈਜ਼ਡ ਹੈ, ਔਰ ਕਿਸਾਨ ਜਿਹੜਾ ਹੈ ਉਹ ਸਬਸਿਡਾਈਜ਼ ਕਰ ਰਿਹਾ ਫੂਡ ਇਨਫਲੇਸ਼ਨ ਨੂੰ ਕੰਟਰੋਲ ਕਰਨ ਵਾਸਤੇ, ਖਾਦਾਂ ਦੀਆਂ ਕੀਮਤਾਂ ਨੂੰ ਕੰਟਰੋਲ ਕੀਤਾ ਜਾ ਰਿਹਾ। ਸੋ ਇਹਦੇ ਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿਹਦੇ ਕਰਕੇ ਖੇਤੀ। ਡਾਕਟਰ ਸਿੱਧੂ, ਤੁਸੀਂ ਮੰਨ ਰਹੇ ਹੋ, ਪ੍ਰਗਟ ਸਿੰਘ ਆਪਾਂ ਨੂੰ ਦੱਸ ਰਹੇ ਸੀ, ਸਿੱਧੂ ਸਾਹਿਬ ਤੁਸੀਂ ਮੰਨ ਰਹੇ ਹੋ ਖੇਤੀ ਘਾਟੇ ਵਾਲਾ ਸੌਦਾ ਹੈਗਾ? ਖੇਤੀ ਘਾਟੇ ਵਾਲਾ ਸੌਦਾ ਹੈਗਾ ਇਸ ਵਕਤ, ਔਰ ਖੇਤੀ ਕਰਨ ਵਾਲੇ ਕਿਸਾਨ ਨੂੰ ਤੁਸੀਂ ਕਹਿ ਰਹੇ ਹੋ 1925 ਰੁਪਏ ਕੁਇੰਟਲ ਭਾਅ ਦੇਵਾਂਗੇ, ਘਾਟਾ ਵਾਧਾ ਜਿਹੜਾ ਹੈਗਾ ਉਹ ਵੀ ਸਹਿਣਾ ਪਵੇਗਾ, ਮਾਰ ਤਾਂ ਕਿਸਾਨ ਤੇ ਹੀ ਪੈਗੀ ਫਿਰ।
नहीं देखो 1925 जरा जो 1900 एक्चुअली देखो यही है ना, मैं ताही कहना ये नीतियां ये गल्ला रहे जो खेती लागत मुल कमिश्न बनाया ना 1965 के उदो फैसला यह होया कि जो कमिशन है ये दो कीमत निर्धारित कराया करेगा, एक घट्टो घट कीमत भी ताकि जे मंडी के भाव घट डिग पैन का वह कीमत, दूजी कीमत प्रक्योरमेंट प्राइस, दो प्राइस नियत की एक MSP एक प्रक्योरमेंट प्राइस। पर जो 5-4 साल बाद जो भारत सरकार ने देखा भी सानू सारी प्रक्योरमेंट खा सानू करनी पैंती है लोगों को कमाने वास्ते, उन्होंने प्रक्योरमेंट प्राइस का कंसैप्ट ही खत्म करता, उन्होंने दोनों मर्ज कर दिया घट्टो घट समर्थन मुल रहे हैं। घट्टो घट समर्थन मुल जो है जो अभी बाई डेफिनेशन देखिए तो यह सिर्फ उन्होंने कीमतों की लग भरपाई करता है, इस करके किसान जिहड़ियां जथेबंदियां ने सारे जिहड़े किसान ने यही कह रहे ना भी सानू जिहड़ी कॉस्ट ऑफ कल्टीवेशन है वो 50% दिओ। स्वामीनाथन फार्मूला क्यों किसान मंगते हैं? घाटे वाला धंधा बन चुका है, हुण किसान की जो फसल खराब हो गई है तो सरकार कुछ कर लवे ना, सरकार क्यों नहीं कुछ करती पई सर? नहीं सरकार सरकार करूगी हूँ जिहड़ी साड़ी नैशनल डिजास्टर पॉलिसी है NDMC उहदे थले केंद्र सरकार 13,500 रुपया पर हेक्टेयर दिंदी है, 13,500 रुपया का मतलब 5,300 रुपया एकड़ का, बाकी जिहड़ा स्टेट आउंदे दो पा के स्टेट ने उहनूं 12,000 करता, पर 12,000 नाल भी किसान की भरपाई नहीं हुंदी क्योंकि साडा एवरेज झाड़ हैगा 50 क्विंटल कणक का, 20 क्विंटल किले दे होवे ते किले दे 20 क्विंटल दा मतलब 1950 दे नाल भी 38,500 रुपए के बनते हैं, असि कंपनसेशन दे रहे हैं 12,500 रुपया। पर एक्चुअली दिक्कत एक हो रहा है, दिक्कत यह है कि जो गड़े पैण के नाल भी कदे भी 100% नुकसान नहीं होंगे, वो 100% नुकसान ना होकर जो नुकसान 75% तो घट होंगे उदो रूलों अनुसार उन्होंने कोई भी मुआवजा नहीं मिलता, जो लगता भी 75% का रिकवरी होगी, तो इसलिए भी सारा कुछ जो है सर मन के चलिए गड़ेमारी जी फसल विछी है उसका किसान नू कोई भरपाई उसका कोई मुआवजा नहीं देगी सरकार, मोटे तौर पर समझा जी फसल विछी देखो विछी KPC विछी वाली कणक कोई मेजर नुकसान नहीं होंगे, विछी वाली कणक कोई दिक्कत आई है हार्वेस्टिंग तो बाद फिर मैं लगता है इस वे तूड़ी का भी नुकसान होगा पंजाब नूं कि नहीं होगा सर? नहीं नहीं होगा तूड़ी का, मैं थोड़ी गल सहमत हाँ, जो मेन प्रोडक्ट ही ना मिले तो बाई प्रोडक्ट भी की होगा, तूड़ी हो सकता तूड़ी माड़ी हो सकता तूड़ी का उन्होंने फसल का रंग काला हो जाए, तूड़ी उन्नी चंगी क्वालिटी के ना बने जी जिन्हों जानवर जो ने खान समस्यावं तो उन्होंने किसानों को समस्या होगी जिन्हों का नुकसान हो गया। सिद्धू साहब एक सवाल का जवाब दे सकते हो, केंद्र सरकार या सूबा सरकार वालों किसानों लिए कोई राहत पैकेज आएगा या नहीं आएगा? नहीं देखो गडौरी दी सरकार ने ऑर्डर कर दिए उन्ना कि राहत आएगी आएगी, जिनी राहत है उन्नी का आऊगी आऊगी, पर जे उस तो फालतू जी है वह अभी हाले केंद्र सरकार के नहीं देख रहे क्योंकि इसका पैसे सारे भारत सरकार के बिहार से जी सेंटर अपनी स्टेट सूबा सरकार है वह परचेज कर रही है, सूबे नूं तां अपने को हाले भी हर साल सानूं तकरीबन झोने की खरीद 1100 करोड़ रुपए ते कणक की खरीद 800 करोड़ रुपए का सानूं नुकसान हुंदा क्योंकि जिन्हां रेटां दे उत्ते भारत सरकार सानूं रीइंबर्स करदी है उन्हां रेटां दे उत्ते ना तां मंडी च लेबर मिलदी है ना उन्हां रेटां दे उत्ते ढोआ ढुआई हुंदी है सारा कुछ, पर सानूं क्योंकि असीं अपने किसानां लई करना हुंदा इह वी बेसिकली राहत ही है किसानां नूं जिहड़ी सरकार अपने खर्चे दे उत्ते हरजा झल के भी पेपर वर्क कर लिया कह रहे हो पेपर वर्क इंप्लीमेंट होने जो है कितना कितने जेकर असल कोई दिक्कत आती है तो उस वे सोल्यूशन लभांगे
एक गल जिहड़ी इस नूं सांभण दी हैगी है, बारदाने दे इंतजाम दे बारे पंजाब सरकार दा बयान कहिंदा है कि असी वैसट बेंगोल दी चीफ मिनिस्टर नूं चिट्ठी लिखी हैगी है, उन्हां नूं निजी दखल देण दी मंग कीती है, जूट मिला शुरू कराईआं जाण। जवाब किस तरीके दा आया ये कोई दस सकदे हो, किस तरीके उन्होंने जवाब दिता, रिस्पोंड किया है, क्योंकि लॉकडाउन तो चारे पासे। मैं तो जवाब दी तो पहला तुहानू मैं दसणा हां, देखो सानू 4,63,000 गन्ना चाहीदियां ने, ठीक, ते 4,60% बारदाना इहदे च साडे कोल आ चुके है, इहदा मतलब वी असी 80,00,000 टन जिहड़ी कणक खरीदण तक दा साडे कोल बारदाना ऑलरेडी हैगा। असी इह उहनां नूं इह कहा वी तुसीं मिलां करा लिओ, इहदे विचों वी 20,580 दे करीब गन्ना जिहड़ियां ने उह हाले ट्रांजिट दे विच ने, जिहड़ियां आ रहीयां ने। ₹4,63,00,000 गंडा सानू चाहिदियां ने, पहलां दा वी स्टॉक पिया कुछ या हुण नवे च ही ऑर्डर करना सी? इहदी 4,00,000 हां बिलकुल 4,63,000 गंडा जिहड़ियां आपां नूं चाहीदियां ने, उहदे विचों जिन्नियां आपां नूं कुछ अपने कोल हैगियां ने, कुछ असी जे लोड़ पई सी पुराना असी FCI तों परमिशन लैके अगे भी पुराना बारदाना यूज करदे रहे हां, जे लोड़ पई पुराना उहनूं पुराने नूं इस्तेमाल कर लांगे, पर असी नाल नाल जिहड़ा PP बैग ने उहनां दा वी आर्डर कोशिश कर रहे हां वी उह वी असी लै के रखीए, पर आपां नूं इह है वी अपने कोल हाले पहले 20 दिनां लई अपने कोल बारदाना मौजूद है, इहदी उम्मीद है अगले इहनां दिनां दे विच असी कोशिश कर रहे हां वी साडा बाकी बारदाना जिहड़ा है उह साडे कोल पहुंच जाए। मौजूदगी हो जूगी, भरपाई हो जूगी, क्योंकि गड्डिया भी बंद है, माल गड्डिया थोड़ी थोड़ी करके चलाउणगे, शिफ्ट वाइज चलाउणगे। ਜੂਨ ਤੋਂ ਬਾਅਦ ਲੱਗਣਾ ਜਾਂ 15 ਜੂਨ ਤੋਂ ਬਾਅਦ ਲੱਗਣਾ, ਜਿਹੜੀ ਵੀ ਡੇਟ ਸਰਕਾਰ ਨਿਰਧਾਰਿਤ ਕਰੂਗੀ, ਉਦੋਂ ਪਹਿਲਾਂ ਆਪਾਂ ਨੂੰ ਬਹੁਤ ਥੋੜੀ ਰਿਕੁਆਇਰਮੈਂਟ ਹੈ, ਮਾੜੀ ਮੋਟੀ ਮੱਕੀ ਲਈ ਤੇ ਮਾੜੀ ਜਿਹੀ ਬੂਟੀ ਜਿਹੜੀ ਹੈ ਉਹਦੇ ਲਈ ਨਰਮੇ ਲਈ ਉਹਨਾਂ ਇੱਕ ਆਪਣੇ ਕੋਲ ਹੈਗਾ। ਲੌਕਡਾਊਨ ਲੰਬਾ ਨਹੀਂ ਚੱਲਦਾ, 10-15 ਦਿਨ ਹੋਰ ਚੱਲ ਕੇ ਖੁੱਲ ਜਾਂਦਾ ਹੈ ਤਾਂ ਅਸੀਂ ਸਾਰਾ ਜਿਹੜਾ ਹਰ ਚੀਜ਼ ਜਿਹੜੀ ਆ ਇਨ ਪਲੇਸ ਕਰ ਲਾਂਗੇ, ਕੋਈ ਅਸੀਂ ਦਿੱਕਤ ਨਹੀਂ ਆਉਣ ਦਿਆਂਗੇ, ਪਰ ਜੇਕਰ ਇਹ ਉਦੋਂ ਵੀ ਲੰਬਾ ਚੱਲ ਜਾਂਦਾ ਹੈ, ਦੇਖੋ ਹੁਣ ਆਪਣੇ ਆਪਣੀ ਦਿੱਕਤ ਇਹ ਹੈ ਤੀਜਾ ਹਿੱਸਾ ਯੂਰੀਆ ਆਪਣੇ ਕੋਲ ਇੰਪੋਰਟਡ ਹੈ, DAP ਅੱਧੀ ਆਪਣੇ ਕੋਲ ਇੰਪੋਰਟਡ ਹੈ, ਜੇ ਨਹੀਂ ਵੀ DAP ਇੰਪੋਰਟਡ ਤਾਂ ਸਲਫੂਰਿਕ ਐਸਿਡ ਇੰਪੋਰਟਡ ਹੈ, ਪੋਟਾਸ਼ ਆਪਣੀ ਸਾਰੀ ਇੰਪੋਰਟਡ ਹੈ, ਸਾਰਾ ਕੁਛ ਬੰਦ ਹੈ। ਦੇਖੋ ਦਿੱਕਤ ਆ ਸਕਦੀ ਹੈ, ਮੈਂ ਇਹ ਨਹੀਂ ਕਹਿੰਦਾ ਦਿੱਕਤ ਨਹੀਂ ਆ ਸਕਦੀ, ਪਰ ਜੇਕਰ ਇਹ ਲੌਕਡਾਊਨ ਲੰਬਾ ਨਹੀਂ ਚੱਲਦਾ, ਬਾਕੀ ਦੇਸ਼ਾਂ ਦੇ ਵਿੱਚ ਇਹ ਹਾਲਾਤ ਸੁਖਾਵੇਂ ਹੋ ਜਾਂਦੇ ਨੇ ਤਾਂ ਅਸੀਂ ਇਹਦੇ ਤੇ ਓਵਰਕਮ ਕਰ ਲਾਂਗੇ, ਕੋਈ ਰੀਜ਼ਨ ਨਹੀਂ ਆ ਨਾ ਹੋਣ ਦਾ, ਕਿਉਂਕਿ ਸਾਡੀਆਂ ਜਿਹੜੀਆਂ ਖਰੀਦ ਵਗੈਰਾ ਉਹ ਤਾਂ ਸਾਰੀ ਟਾਈ ਹੈ, ਤੁਸੀਂ ਸਿਰਫ ਉਹਨਾਂ ਦੀ ਜਿਹੜੀ ਡਿਸਪੈਚ ਹੈ ਉਹ ਡਿਲੇ ਹੋ ਗਈ ਹੈ, ਤੇ ਜੇ ਇਹ ਖੁੱਲ ਜਾਂਦਾ ਹੈ ਮੰਡੀ ਚੱਲ ਪੈਂਦੀ ਹੈ ਠੀਕ ਤਰੀਕੇ ਨਾਲ ਤਾਂ ਮੇਰਾ ਖਿਆਲ ਹੈ ਅਸੀਂ ਇਹਨੂੰ ਕਵਰ ਕਰ ਲਾਂਗੇ, ਕੋਈ ਦਿੱਕਤ ਨਹੀਂ। ਚਲੋ ਬਹੁਤ ਧੰਨਵਾਦ ਡਾਕਟਰ ਬਲਵਿੰਦਰ ਸਿੰਘ ਸਿੱਧੂ, ਤੁਸੀਂ ਬਹੁਤ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ, ਪਰ ਕਿਸਾਨਾਂ ਦੇ ਮਨ ਵਿੱਚ ਹਜੇ ਵੀ ਸਵਾਲ ਹੈਗੇ ਆ, ਫਿਰ ਸਵਾਲ ਕਰਾਂਗੇ ਜ਼ਰੂਰ ਤੁਹਾਨੂੰ ਕਿਸੇ ਦਿਨ। ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ, ਬਹੁਤ ਧੰਨਵਾਦ। ਗਗਨ, ਇਹਨਾਂ ਨੇ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਹੈਗੇ ਆ, ਪਰ ਕਿਸਾਨਾਂ ਦੇ ਸਵਾਲ ਹਜੇ ਵੀ ਬਾਕੀ ਹੈਗੇ। ਕਿਸਾਨਾਂ ਦੇ ਸਵਾਲ ਇਹ ਬਾਕੀ ਹੈਗੇ ਆ, ਜਿਹੜੇ ਸਹਾਇਕ ਧੰਦੇ ਕਰਦੇ ਆ, ਸਬਜ਼ੀਆਂ ਬੀਜਦੇ ਆ, ਉਹਨਾਂ ਨੂੰ ਬੜੀਆਂ ਦਿੱਕਤਾਂ ਇਸ ਵੇਲੇ ਮਾਰਕੀਟਿੰਗ ਦੀਆਂ, ਮੰਡੀ ਤੱਕ ਉਹਨਾਂ ਨੂੰ ਕਿਵੇਂ ਲਿਜਾਇਆ ਜਾਵੇ, ਲੋਕਾਂ ਤੱਕ ਕਿਵੇਂ ਪਹੁੰਚਾਇਆ ਜਾਵੇ, ਸਰਕਾਰ ਨੂੰ ਉਹਨਾਂ ਦੀ ਮਦਦ ਕਰਨੀ ਪਵੇਗੀ। ਬਿਲਕੁਲ, ਸਵਾਲ ਇਹ ਵੀ ਹੈਗਾ ਕਿ ਭਈ ਜਿਹੜੀ ਡਾਕਟਰ ਸਿੱਧੂ ਗੱਲ ਕਰ ਰਹੇ ਸੀ, ਜੇ 'ਤੇ ਬਹੁਤ ਕੁਛ ਡਿਪੈਂਡ ਹੈਗਾ, ਜੇਕਰ ਇਹ ਸਭ ਕੁਛ ਹੁੰਦਾ ਔਰ ਸਰਕਾਰ ਦਾ ਬਿਆਨ ਜਿਸ ਬਿਆਨ ਤੋਂ ਸ਼ੁਰੂ ਹੁੰਦਾ ਹੈ ਕਿ ਮੰਡੀਆਂ ਵਿੱਚ ਜਿਹੜੀ ਆਮਦ ਹੋਣੀ ਹੈ, ਉਸ ਤੋਂ ਬਾਅਦ ਲੌਕਡਾਊਨ ਦਾ ਲੰਬਾ ਰਹਿਣ ਦਾ ਖਦਸ਼ਾ ਵੀ ਉਸ ਦੇ ਵਿੱਚ ਕਿਤੇ ਨਾ ਕਿਤੇ ਹੈਗਾ, ਉਹ ਜ਼ਾਹਿਰ ਕੀਤਾ ਹੋਇਆ, ਜ਼ਾਹਿਰ ਕੀਤਾ ਹੋਇਆ, ਲੁਕਿਆ ਹੋਇਆ ਪਰ ਉਹ ਜ਼ਾਹਿਰ ਹੈਗਾ, ਅਤੇ ਉਹ ਜੇਕਰ ਲੰਬਾ ਚੱਲਦਾ ਫਿਰ ਸਰਕਾਰ ਕੀ ਕਰੇਗੀ, ਇਸ ਦੇ ਬਾਰੇ ਵੀ ਸਰਕਾਰ ਨੂੰ ਪਲਾਨ ਕਿਤੇ ਨਾ ਕਿਤੇ ਕਰਨਾ ਹੋਵੇਗਾ। ਬਹੁਤ ਸਾਰੇ ਸਵਾਲ ਹੈ, ਸ਼ੈਲਰ ਮੰਡੀਆਂ ਦੇ ਵਿੱਚ ਤਬਦੀਲ ਹੋਣ ਕੇ ਆੜ੍ਹਤੀ ਹੈ ਜਿਹੜੇ ਉਹ ਕਿਸਾਨਾਂ ਤੱਕ ਆਨਲਾਈਨ ਅਦਾਇਗੀ ਕਰਨਗੇ, ਆੜ੍ਹਤੀਆਂ ਨੂੰ ਸਰਕਾਰ ਅਦਾਇਗੀ ਕਰੇਗੀ, ਪੁਲਿਸ ਦੀ ਸਹਾਇਤਾ ਲਈ ਜਾਵੇਗੀ, ਸਿਹਤ ਮਹਿਕਮੇ ਦੀ ਸਹਾਇਤਾ ਲਈ ਜਾਵੇਗੀ, ਪਰ ਕੁੱਲ ਮਿਲਾ ਕੇ ਇਹਨਾਂ ਸਾਰੀਆਂ ਕੋਸ਼ਿਸ਼ਾਂ ਦੇ ਵਿਚਾਲੇ ਸਰਕਾਰ ਜੋ ਤੁਹਾਡੇ ਤੋਂ ਮਦਦ ਮੰਗ ਰਹੀ ਹੈ, ਇਹ ਔਖਾ ਵੇਲਾ ਤੁਹਾਨੂੰ ਮਦਦ ਕਰਨੀ ਪਵੇਗੀ, ਪਰ ਜੇ ਤੁਹਾਨੂੰ ਘਾਟਾ ਹੋ ਰਿਹਾ, ਜੇ ਤੁਹਾਨੂੰ ਘਾਟਾ ਹੋ ਰਿਹਾ ਤਾਂ ਤੁਹਾਡੇ ਘਾਟੇ ਵੱਲ ਮੈਂ ਖੜ੍ਹਾ, ਤੁਹਾਡੇ ਸਵਾਲ ਅਸੀਂ ਸਰਕਾਰ ਨੂੰ ਪੁੱਛਾਂਗੇ ਜ਼ਰੂਰ। ਅੱਜ
असी खेतीबाड़ी कमिश्नर सवाल किए हैं, कल कोई होर मेहमान भी साडे नाल मौजूद होगा। बहुत धन्यवाद।